नमस्कार आदाब सत श्री अकाल हमदर्द टीवी देखने वाले सारे दर्शकों का स्वागत है प्रोग्राम ओपन हाउस विद टीम अरोड़ा के नाल मैं हां तरनजीत कौर घुमण हाजर हाँ जी लैके अपना प्रोग्राम जिद असी गलबात करांगे रियल स्टेट मार्केट के बारे में। सो घर खरीदना चाहते हो या बेचना चाहते हो इनवैसटमेंट करना चाहते हो या रियल स्टेट के बारे में जानकारी हासिल करना चाहते हो अज का लाइव प्रोग्राम है तुहाडे लई। इंटरेस्ट रेट वध्या है इस तो बाद खास तौर पर GTA की मार्केट के उत्ते की हलचल देखने मिल रही है ये बारे असी गलबात करांगे। इस तो इलावा तुहाडा रियल स्टेट नाल संबंधित कोई भी सवाल है कुछ भी पूछना चाहते हो सानू अज्ज दे लाइव प्रोग्राम डिस्कस कर सकते हो। सो तुहाडियां कॉल्स का भी इंतजार रहेगा अज्ज कुछ खास मुद्दों उत्ते असी गलबात करांगे जिसे संबंधी गलबात करने लई साडे नाल जुड़ चुके हैं जी टीम अरोड़ा तो प्रवीण अरोड़ा जी ते शमशेर ढिल्लों जी। सत श्री अकाल सर। तरन जी मेरे वालों हमदर्द के सारे दर्शकों को प्यार भरी सत श्री अकाल जी। मेरे वालों ही सारे ही दर्शकों को प्यार भरी सत श्री अकाल। की हाल चाल सर? बस ठीक है जी। सो रियल स्टेट मार्केट की सब तो पहला आप अपडेट दे दिए इंटरेस्ट रेट वधन तो बाद एक बार फिर तो हम नजर टिकिया हुई कि रियल स्टेट मार्केट किधर न जा रही है कुछ मैटर इस वक्त हॉट चल रहा है या थोड़ा जा पॉज आ गया मार्केट की सिचुएशन है? इंटरेस्ट रेट वधन तो बाद तरन जी एक थोड़ी जी चेंज मार्केट देखने च मिली है सानू कि जिहड़ा एक तो इनवेंटरी का नंबर है जी जिहड़ा जिहड़ा कि पहला घट सी वो थोड़ा जा हुण वधना शुरू हो गया जी पिछले मतलब हफ्तों के कंपैटिवली। दूजा जिहड़ियां नंबर ऑफ सेल्स ने जी जिहड़ियां क्योंकि असी एवरी वीक भी नहीं आप कह सकते असी डेली मोनीटर करते हैं कि की सेल्स हो रही ने की सेल्स का पैटर्न आ उहदे च इह आ कि जिहड़ा नंबर ऑफ सेल्स ने थोड़ियां जिहियां ड्रॉप हुई ने मतलब जिवें कह लो कि लोगों का सेंटीमेंट आ चेंज हो जाता जी जो सेंटीमेंट चेंज हुंदा तां लोकी थोड़ा जिहा होल्ड कर लैंदे ने वो डिसीजन नहीं बना पाते गए भी हाँ आपां अगे मूव करना जां नहीं करना आपां चेंज करनी है जां नहीं चेंज करनी। सो कहन दा मतलब यह है कि इनवेंटरी का नंबर जो नंबर ऑफ सेल्स थोड़ा जिहा ड्रॉप हुंदी है एक तो उहदे करके इनवेंटरी जिहड़ी मार्केट च आ रही आ वो उन्नी ही आ रही है इनफैक्ट थोड़ी जी वो ज़्यादा भी जिमें कह लो कि इनवेंटरी आई है वो आप एक चीज़ ये कह सकते हैं कि जिमें कई सैलरस इस तरह के भी ने जिन्होंने ये लगन लग जाता वा भी शायद इंट्रस्ट रेट करके अगे कोई होर भी उन्होंने थोड़ा बहुत चैलेंज आ सकता वा सो कई कॉशियस होकर भी मार्केट के मतलब स्टेप इन कर जाते हैं बट बायर आ जिहड़े थोड़ा जिहा सानू ये लग रहा है कि वो थोड़ा जिहा होल्ड कर रहे हैं जी मार्केट की इहदा प्राइसिस दे उत्ते हुण इंपैक्ट पैना शुरू होएगा क्योंकि जे बायर्स की गल की जाए लिस्टिंग्स जिवें कहा कि वधनियां शुरू हो चुकी ने पर बायर्स मार्केट दे विच थोनों लगदा नैगोशिएशन वाली स्थिति वापस आनी शुरू हो चुकी है? इहदे च तरन जी देखो ये जिहड़ी नैगोशिएशन आ डेफिनेटली जे इनवेंटरी वधेगी तो बायर्स की नैगोशिएटिंग पावर भी नाल वधेगी कल्ली इनवेंटरी नहीं वधेगी और जो मैनू ये लग रहा कि आने वाले टाइम के जिमें थानू ट्रेंड थोड़ा जा नज़र आ रहा जी वो ये है कि थोड़ी जी इनवेंटरी ज़्यादा होएगी बट बायर आ जिहड़ी उन्हां दी नैगोशिएटिंग पावर थोड़ी जी वधेगी बट इत्थे जिहड़ा क्वेश्चन उठता वा वो ये उठता जी कि बायर जिहड़े होल्ड कर रहे ने कि उन्होंने होल्ड करना चाहिए या नहीं करना चाहिए ये जिहड़ा कि सब तो इंपोर्टेंट पॉइंट आ उहदे च मैनू जो लग रहा जी कि जिहड़े बायर इस टाइम पर बाय करना चाहते ने जी उन्होंने डेफिनेटली डिसीजन लेना चाहिए क्योंकि जिहड़ियां मार्केट दियां साइकल्स ने जी ये चेंज हुंदियां रहिंदियां ने और खास करके जिहड़ी हुण GTA दी मार्केट आ जदों दा ये इंट्रस्ट रेट वाली साइकल स्टार्ट हुई है जी इंट्रस्ट रेट उपर जाता फिर थोड़ा स्टेबल हो जाता फिर उपर जाता उहदे च जिवें कह लो कि जिहड़ी न्यूज़ आ मार्केट दे सेंटीमेंटली काफ़ी वड्डा पार्ट प्ले कर रही है इस टाइम जदों वो न्यूज़ काफ़ी वड्डा पार्ट प्ले कर रही है तो बायर नूं उस चीज़ का एडवांटेज लेना चाहिए कि जदों जिहड़ा बायर्स का सेंटीमेंट आ वो इदां दा होवे कि जिहड़ा ज़्यादा लोग ना बाय कर रहे होण और मार्केट च इनवेंटरी थोड़ी ज़्यादा होवे जिहड़े समझदार बायर आ मैनूं लगदा इस मार्केट का फायदा लै सकदे आ इस मार्केट दे विच नैगोशिएशन आ जिहड़ी ज़्यादा बैटर कर सकदे आ। दूसरी वड्डी गल इह आ जी कि नो डाउट अज असी ज़्यादा इंट्रस्ट रेट पे कर रहे हैं जे आपां रियल स्टेट के ग्राफ च देखिए ये हमेशा लोंग टर्म दे विच उपर ही गया है जिहड़ियां प्राइसिस अज ने जे अज तो 5-7 साल बाद देखांगे वो प्राइसिस किते नहीं देखन नूं मिलनगियां ते यूजली की हुंदा जी जदों कोई बायर घर बाय करदा खास करके अपने रहण वास्ते इनवेस्टमेंट थोड़ी जी वक्री गल हैगी है जिहड़ा रहण वास्ते बाय करदा उहदे च 4-5-7 साल वो बायर रहिंदा ही रहिंदा है ते जदों आपां इह देखदे हां कि अज आपां हाई इंट्रस्ट रेट भावें पे कर रहे हैं डेफिनेटली इंट्रस्ट रेट जिहड़ा वो थले आएगा इस रेट ते नहीं रहिंदा क्योंकि आपां नूं भी पता कि इकोनमी जिहड़ी है वो चल नहीं सकेगी लेकिन जिहड़ी उन्होंने एक्विटी बिल्ट करनी है इन्हां 4-5 सालां च वो इंट्रस्ट रेट का जिहड़ा उन्होंने अज कह लो कि ज़्यादा देना पै रहा उन्हूं बहुत ज़्यादा अपसैट कर देगी और वो
इन द लोंग रन जिहड़ा वो हमेशा गेन ही करनगे, क्योंकि जे वो इस गल ते वेट करते रहे कि जो इंटरस्ट रेट थले आऊगा तो असी उदों बाय करांगे, उदों तक शायद उन्हां दी अफोर्डेबिलिटी ना बने उस घर नूं बाय करन, क्योंकि डेफिनेटली प्राइसिस जिहड़ियां ने उपर जा चुकियां होणगियां। तुसीं प्राइसिस दी गल कीती है, जिहड़े इस वक्त सैलर से सोच के हजे मार्केट दे विच वेट कर रहे ने, लिस्टिंग दे विच नहीं आ रहे, आपदे घर नहीं लगा रहे, कि हजे साडे लई सही सिचुएशन नहीं हैगी, क्योंकि इस वक्त जिहड़ी बायर्स पावर ज़्यादा बनी हुई है कि उन्हां दे कोल ऑप्शन ज़्यादा बढ़ रहे ने, की कहना चाहोगे कि लगा देना चाहिए घर लिस्टिंग दे उत्ते या हजे थोड़ी जी वेट करनी चाहिए है? देखो इस तरह तरन जी कि मार्केट दे विच मैनू एक चीज़ ये लगती है कि जिहड़े भी घर वेचण वाले है जी कैटागरी उहदे च दो तीन रीजनस हुंदे आ बंदिआं दे घर वेचण वास्ते जी, जां तां बंदा अपसाइज कर रहा जां डाउनसाइज कर रहा जां किसी थां ते रीलोकेट हो रहा, बड़ी थोड़ी परसेंटेज हुंदी है जिन्हां ने मार्केट दे विच घर सैल करके अगे नहीं बाय करना हुंदा गा। सो जदों इह जिहड़ी साइकल हुंदी है कि तुसीं अपसाइज कर रहे हो जां डाउनसाइज कर रहे हो, क्योंकि मार्केट ने दोनों पासे इंपैक्ट पाउणा तुहाडे लई, जे अज एज ए सैलर तुहाडे कोल घट नैगोशिएटिंग पावर आ तां एज ए बायर तुहाडे कोल पावर वध जांदी है, क्योंकि तुसीं उदों दूजे पासे बैठे हुंदे हो। जे अज तुहाडे कोल एज ए सैलर ज़्यादा नैगोशिएटिंग पावर आ तां दूजे पासे जदों तुसीं बैठे हो तुसीं उधर भी उस चीज़ नूं उदां ही फेस करना। सो मैनूं इह लगदा कि जिहड़े लाइफ इवेंट्स ने इह चीज़ां नाल खड़दे नहीं है, कि आपां जे गल कहीए कि इंट्रस्ट रेट वध गया, हुण तुसीं एक चीज़ देखो जो आपां पुरानी गल करिए तां इंट्रस्ट रेट 15-15-20% ते भी रहा, चीज़ां उदों भी चलदियां रहियां ने, लोगों नूं रहण वास्ते जगह चाहीदी है, अपने लाइफ ईवेंट्स ने आपां नूं इह जिहड़ियां चीज़ां ने इन्हां तों बिना अपने कोई हल नहीं है। मैनूं इह लगदा कि इह इंट्रस्ट रेट जां इहदे नालों इंपोर्टेंट चीज़ इह है कि तुहाडे लई किहड़ी चीज़ इंपोर्टेंट आ, की तुहाडे लई इस टाइम अपसाइज करना जरूरी आ जां नहीं, की इस टाइम तुहाडे लई डाउनसाइज करना जरूरी अज नहीं, जां तुसीं कितें मूव करना, जां हुण कई लोग ने जिन्हां ने अगे ऑलरेडी नवें घर बाय किए हुए आ उन्हां कोल हुण कोई ऑप्शन ही नहीं है, क्योंकि उन्होंने ऑलरेडी अपना घर बाय किया होया जी। सो मैनूं इह लगदा कि वो जिहड़ियां चीज़ां ने लोगों के लिए ज़्यादा इंपोर्टेंट ने, कि उन्हां दी रियल मोटीवेशन की आ उस घर नूं वेचण दे वास्ते। बाकी जिहड़ी प्राइस वाली गल आ तरन जी, वह तुसीं कदे भी ये चीज़ नहीं कह सकते कि हाँ जी आ मार्केट की साइकिल आ जिहड़ी बेस्ट साइकिल आ जां आ मार्केट की साइकिल आ जिहड़ी वर्स्ट साइकिल आ, मतलब जिहड़ी भी साइकिल जो तुसीं वेचोगे जां खरीदोगे एक पासे तुहानूं कुछ फायदा होएगा, दूजे पासे तुहानूं कुछ चैलेंज भी फेस करना पड़ेगा। सर जिवें हुण गल कर रहे इस वक्त के हाउसिंग दी आपां गल करदे पए आ, पावर इस वक्त वध रही है, बायर्स पावर वध रही है, की इहदे नाल कीमतां दे उत्ते प्राइसिस दे उत्ते कोई असर पै सकदा जां हुण इस टाइम स्टेबल है मार्केट ते इस तों नीचे जाण दे चांसेस नहीं हैगे? देखो जी ये सारा जिहड़ा आपां पिछले प्रोग्रामां च वी डिस्कस कीता कि डिमांड एंड सप्लाई दा रूल अप्लाई करदा आ, जे तां इन्वेंटरी मार्केट दे विच सरप्लस हो जाती है तो डेफिनेटली जिहड़ा वो प्राइसिस दे उत्ते फर्क पै सकता है, बट हालातों नूं देखदे हुए लगता नहीं कि इन्वेंटरी उस लैवल तक पहुँचेगी कि जिथे मार्केट दे विच हाउसिंग सप्लाई जिहड़ी आ वो सरप्लस हो जाए तो बायर्स घट जाण, क्योंकि बायर्स की भी बहुत ज़्यादा डिमांड हैगी है इस वेले मार्केट दे विच बायर्स हैगे ने। सो लगता नहीं गा कि कोई बहुत ज़्यादा इहदा इंपैक्ट पवे अनलैस किसी फोर्स अनफोर्सीन रीजन करके ਜਿਹੜੀ ਸਪਲਾਈ ਮਾਰਕੀਟ ਦੇ ਵਿੱਚ ਬਹੁਤ ਜ਼ਿਆਦਾ ਵੱਧ ਜਾਵੇ। ਅਸੀਂ ਗੱਲ ਹੀ ਕਰ ਰਹੇ ਸੀ ਪ੍ਰੋਗਰਾਮ ਦੀ ਸ਼ੁਰੂਆਤ ਤੋਂ ਪਹਿਲਾਂ ਵੀ ਮੈਂ ਤੁਹਾਨੂੰ ਦੱਸ ਰਹੀ ਸੀ ਕਿ ਸਟੈਟਕੈਨ ਦੇ ਇੱਕ ਡਾਟਾ ਸਾਹਮਣੇ ਆਇਆ ਵਾ ਜਿਹਦੇ ਵਿੱਚ ਉਹ ਕਹਿ ਰਹੇ ਨੇ ਕਿ ਵੀ ਵੈਨਕੂਵਰ ਅਤੇ ਜੀ ਟੀ ਏ ਇੱਕ ਪਾਸੇ ਆਪਾਂ ਕਹਿ ਰਹੇ ਹਾਂ ਕਿ ਆਲਰੇਡੀ ਇੱਥੇ ਇਨਵੈਂਟਰੀ ਜਿਹੜੀ ਆ ਉਹ ਲਿਮਿਟਡ ਹੈਗੀ ਆ, ਦੇ ਬਾਵਜੂਦ ਹਾਊਸਿੰਗ ਕ੍ਰਾਈਸਿਸ ਦੀ ਗੱਲ ਕੀਤੀ ਜਾ ਰਹੀ ਹੈ, ਪਰ ਸਟਿਲ ਇੱਥੇ ਕਹਿੰਦੇ ਕਿ ਕਾਫੀ ਜ਼ਿਆਦਾ ਸਪੇਸਿਸ ਹੈਗੀਆਂ ਨੇ। ਉਹਦੇ 'ਚ ਪਤਾ ਕੀ ਹੈ ਤਰਨ ਜੀ, ਜਿਹੜੀ ਤੁਸੀਂ ਨਿਊਜ਼ ਦੀ ਗੱਲ ਕਰ ਰਹੇ ਹੋ ਉਹਨਾਂ ਨੇ ਉਹਦੇ 'ਚ ਕੁਝ ਡੇਟਾ ਸ਼ੇਅਰ ਕੀਤਾ ਕਿ ਜਿੰਨੀ ਪਾਪੂਲੇਸ਼ਨ ਦੀ ਗਰੋਥ ਹੋ ਰਹੀ ਆ, ਜਿਹੜੀ ਪਾਪੂਲੇਸ਼ਨ ਦੀ ਗਰੋਥ ਹੋ ਰਹੀ ਹੈ, ਜਿਹੜਾ ਹਾਊਸਿੰਗ ਮਤਲਬ ਜਿਹੜੇ ਨੇ ਘਰ ਯੂਨਿਟਸ ਦੀ ਅਵੇਲੇ ਮਤਲਬ ਨਵੇਂ ਆ ਰਹੇ ਨੇ ਮਾਰਕੀਟ ਦੇ ਵਿੱਚ, ਉਹਨਾਂ ਦੀ ਪਰਸੈਂਟੇਜ ਉਹਦੇ ਨਾਲੋਂ ਜ਼ਿਆਦਾ ਵਾ, ਬਟ ਸਟਿਲ ਆਪਾਂ ਇਹ ਗੱਲ ਕਹਿੰਦੇ ਹਾਂ ਕਿ ਮਾਰਕੀਟ ਦੇ ਵਿੱਚ ਅਵੇਲੇਬਿਲਿਟੀ ਘੱਟ ਆ। ਉਹਦੇ 'ਚ ਮੈਨੂੰ ਦੋ ਰੀਜ਼ਨ ਲੱਗਦੇ ਆ, ਸਭ ਤੋਂ ਪਹਿਲੀ ਚੀਜ਼ ਤਾਂ ਇੱਕ ਇਹ ਹੈ ਕਿ ਹੁਣ ਮੈਨੂੰ ਇਹ ਨਹੀਂ ਪਤਾ ਕਿ ਜਿਹੜਾ ਉਹ ਡੇਟਾ ਵਾ ਜਿਹੜਾ ਪਾਪੂਲੇਸ਼ਨ ਗਰੋਥ ਦਾ ਡੇਟਾ ਉਹ ਹਾਊਸਿੰਗ ਦੇ ਨਾਲ ਕਿੰਨਾ ਕੁ ਕੰਪੈਟੀਬਲ ਆ, ਉਹ ਕਿੰਨਾ ਕੁ ਪਿਛਲੇ ਸਾਲ ਤੋਂ ਆ, ਕਿ ਉਹ ਕਿਹੜੇ ਸਾਲ ਦਾ ਵਾ ਅਤੇ ਇਹ ਕਿਹੜੇ ਸਾਲ ਦਾ ਉਹ ਲੈ ਰਹੇ ਨੇ। ਦੂਜੀ ਚੀਜ਼ ਮੈਨੂੰ ਉਹਦੇ 'ਚ ਇੱਕ ਇਹ ਚੀਜ਼ ਲੱਗ ਰਹੀ ਹੈ, ਸ਼ਾਇਦ ਜਿਹੜੀ ਉਹ ਪਾਪੂਲੇਸ਼ਨ ਗਰੋਥ ਗਿਣਦੇ ਆ ਜੀ, ਉਹ ਉਹੀ ਲੋਕਾਂ ਬਾਰੇ ਗਿਣੀ ਜਾਂਦੀ ਹੈ ਜਿਹੜੇ ਲੋਕ ਇੱਥੇ ਪਰਮਾਨੈਂਟ ਨੇ ਜੀ। ਹੁਣ ਉਸ ਤੋਂ ਬਿਨਾਂ ਇੱਥੇ ਬਹੁਤ ਜ਼ਿਆਦਾ ਕਾਫੀ ਵੱਡੀ ਪਰਸੈਂਟੇਜ ਆ ਜਿਹੜੀ ਕਿ ਪਰਮਾਨੈਂਟ ਵੀ ਨਹੀਂ ਹੈਗੀ ਗੀ ਜੀ, ਰਹਿਣ ਵਾਸਤੇ ਜਗ੍ਹਾ ਉਹਨਾਂ ਨੂੰ ਵੀ ਚਾਹੀਦੀ ਆ ਜੀ, ਔਰ ਉਹ ਕਿਸੇ ਵੀ ਰੀਜ਼ਨ ਕਰਕੇ ਨੇ, ਚਾਹੇ ਉਹ ਵਿਜ਼ਟਰ ਨੇ, ਚਾਹੇ ਉਹ ਸਟੂਡੈਂਟ ਨੇ, ਚਾਹੇ ਵਰਕ ਪਰਮਿਟ 'ਤੇ ਨੇ, ਮਤਲਬ ਉਹ ਵੀ ਇੱਕ ਕਾਫੀ ਵੱਡੀ ਪਾਪੂਲੇਸ਼ਨ ਆ ਜੋ ਅੱਜ ਦੀ ਡੇਟ 'ਚ ਆਪਾਂ ਗੱਲ ਕਰੀਏ।
सो जे आप हूँ मार्केट के जे आप ग्राउंड रियलिटी की गल करिए ग्राउंड रियलिटी के सानू ये चीज़ नज़र आ रही है कि जे आप हूँ देखो जे आप कदे भी कोई प्रॉपर्टी रेंट पर करनी आ काफ़ी ज़्यादा रिस्पोंस आ अज की रेट के उद्दे रेंट के मैं एक चीज़ यह भी मानता कि अजक मे भी थोड़ा जहा इनवैसटर का रुझान घट आ इनवैसटर ज़्यादा इनवैसट नहीं कर रहे गए इस करके जिहड़ियां पहलियां इनवैसटमेंट्स ने उन्होंने डेफिनेटली डिमांड बढ़ जाती है क्योंकि रेंट पर स्पेस उन्नी की अवेलेबल आ जे नवी इनवैसटमेंट कोई नहीं होंगी गी एज ए इनवैसटर तो डेफिनेटली उस स्पेस ने घटना ही आ बट उस एक दूजा जिहड़ा मैनू रीजन ये लग रहा है कि शायद जिहड़ा पापूलेशन का नंबर आ वो मे बी जो एक्चुअल रियलिटी के पापूलेशन आते ना कि डिफर करता पर वैसे मार्केट के सानू कोई यह जी नहीं लग रही गल कि भी मार्केट के बहुत ज़्यादा सप्लाई आ अवेलेबिलिटी बहुत ज़्यादा तो डिमांड आ जी घट आ खास करके जो आप जी टी ए की गल करिए बिल्कुल जिवें प्रवीण जी ने कहा कि लगता नहीं गा हैगा कि ये जिहड़े स्टैट्स जिहड़े ने वो रियलिटी दे विच हो सकता कि कोंडो यूनिट्स जिहड़ियां क्योंकि जे आपां फ्री होल्ड देखिए टाउन हाउसिज देखिए सैमी डिटैच देखिए या डिटैच घर देखिए वह इन्नी ज़्यादा गिनती दे विच नहीं बन रहे जिहड़े कि इस डाटे नूं ऑफसैट कर सकन पापूलेशन की ग्रोथ नूं ऑफसैट कर सकन हो सकता कितने ना कितने किसी रेफरेंस दे विच उन्हां ने नंबर ऑफ यूनिट्स जिहड़ियां कि अपना कॉन्डोमीनियम यूनिट्स ने उन्हां दा कंपैरिजन किया हो किसी खास पर्टिकुलर एरिए वास्ते ते उत्थों शायद ये डाटा जिहड़ा है वह उपजा है थोड़ी जी टॉपिक की जो अज गल की जाए तो जिम्मे कहा जा रहा वा कि भी जी घर खरीदना चाहते हैं उधरों की इंट्रस्ट रेट बढ़ चुके आने वाले समय के वधेगा घटेगा या पॉज रहेगा ये बारे में अजे पहला ही कहना कुछ मुश्किल नहीं हो मुश्किल होएगा सो जो घर खरीदना चाहते हैं हम उन्होंने की चैलेंजेस इस वक्त है ये सोचते हैं कि हजे कुछ समा होर रेंट ही पे किया जाए या अपना घर लै लिया जाए की कहना चाहते देखो तरन जी दे जो मैनू लग रहा जी मतलब पिछले जो साढ़ा 18-20 साल का तजर्बा जी टी ए की मार्केट का जी जी टी ए की मार्केट के मैनू एक चीज़ तो बड़ी क्लीयर ये चीज़ समझ आ रही है जी कि इतने जे तुसी रहना चाहते हो ना जी इतने घर लेना मतलब एक समझदारी आ उसका रीजन यह है यही असं रियल स्टेट के बिजनेस असं करके कह रहे हैं कि हाँ जी तुम घर खरीदो असं घर बेचने चाहते हाँ वो एक जो सब तो व्डा रीजन मैं इतने नज़र आ रहा जी वो ये नज़र आ रहा कि जिस तरीके रेंट बढ़ रहा जी वो कंपैरेटिवली घर का प्राइसिज आ ज़्यादा तेजी नाल बढ़ रहा जी रेंट भी बढ़ रहा मतलब ये कोई दो राय वाली गल नहीं बट घर के जोड़े प्राइसिज ने वो ज़्यादा तेजी नाल बढ़ रहे हैं और वो ज़्यादा तेजी नाल वधन का जोड़ा कारण आ जी वो ये कारण आ कि जिनी क लैंड की अवेलेबिलिटी आ जी जी टी ए की मेन कोर के डिमांड उदे नालों कितने ज़्यादा जी जिनी कि लैंड अवेलेबल आ हुण तुसी एक चीज़ देखो कि अज की डेट के जे आप गल करिए छोटे यूनिट्स होर कॉमन होंदे जा रहे हैं क्योंकि लोगों की अफोर्डेबिलिटी का इशू तो हैगा ही हैगा जी मतलब जी टी ए दे विच इह जी तां कोई चीज़ होण नहीं लगेगी जी कि हाँ जी घर का प्राइस इन्नी तेजी नाल वध गया तो कल नूं लोगों की इनकम डबल हो जूगी इह जिहा कोई फार्मूला सानू नज़र नहीं आ रहा जी तो ना ही मैनूं इह लग रहा कि गौरमेंट कोई इह जिहा फार्मूला लभ सकती है जी कि एट ए टाइम वह इन्नी ज़्यादा इतने डिवेलपमेंट कर दें इन्नी मैनूफैक्चरिंग हो जाए जां इह जिहा कुछ हो जाए इह जिहा कुछ नहीं होण लग्या जी मार्केट च इनकम आ जिहड़ी लोगों की उहदे च कोई बहुत ज़्यादा लंबी चौड़ी चेंज मैनू नज़र आउंदी नहीं नज़र आ रही जी पर घर के प्राइस के सानू चेंज आ जिहड़ी नज़र आ रही है हुण मैं तुहानू दसदा जी गल कि लैंड की अवेलेबिलिटी घट होण करके उहदा प्राइस बहुत तेजी नाल वध रहा जी लैंड का जी हुण लैंड का प्राइस वध रहा उहदे च इक्को ते इक्को ही चीज़ जी टी ए दे विच इस टाइम हो रही है कि जिहड़ी डेंसिटी भी वध रही है उहदे नाल छोटे यूनिट आ वो लोगों की अफोर्डेबिलिटी आ रहे हैं व्डिया जिहड़ियां घर ने जां व्डिया जिहड़ियां प्रॉपर्टीज़ ने वो लोगों की जिवें कह लो कि हुण अफोर्डेबिलिटी तो बाहर होंदिया जा रही ने जे असी गल करिए जे मैं अज हुण किसी भी नवे प्रोजेक्ट की गल करा किसी भी नवे प्रोजेक्ट की गल करा मैं मतलब जिवें कह लो कि कई एग्जाम्पल शेयर कर सकदा मैनू नहीं लगता जी अज की डेट के 1000 स्क्वेयर फीट का कोई भी कोंडो का प्रोजेक्ट आ जिथे कि 3 बैडरूम तो घट का यूनिट बनता हो मिनीम 3 बैडरूम बिल्डर फिट कर रहा जी जबकि अज तो 15-20 साल पहले यूनिट देखो 1000 स्क्वेयर फीट सब तो छोटा यूनिट हुंदा सीगा जी बिल्डिंग दे विच अज 1000 स्क्वेयर फीट सब तो वड्डा यूनिट हो गया जी बिल्डिंग दे विच और वह भी किन्ने होणगे गिनती दे होणगे जी वह भी मतलब जे बिल्डिंग दे विच 250 यूनिट आ तो हार्डली मैं लगता 10-12 यूनिट होणगे जी सारे बाकी सारे यूनिट छोटे आ जी क्योंकि लोगों की अफोर्डेबिलिटी एक बहुत वड्डा इशू बनता जा रहा जी हुण जी टी ए की मार्केट के जे अफोर्डेबिलिटी का इन्ना वड्डा इशू आ
जिथे जी और उत्थे लैंड ज़्यादा है नहीं, डिमांड दिन ब दिन उत्थे वध रही है जी। तो यह गल निश्चित आ जी, इनू आपां कदे भी चेंज नहीं कर पावांगे कि रेंट दे कंपैटिवली प्राइस की ग्रोथ हमेशा तेजी नाल रहूगी जी इत्थे। और यही एक कारण आ जी, यही रीज़न आ एक कि जे आपां गल करिए यूएस की, यूएसए दे विच आपां अगे भी एक दो प्रोग्रामां दे विच शेयर कीता कि उत्थे तुसीं 4 लाख का घर लैंदे हो उहदा जिन्ना रेंट आ, इत्थे तुसीं 12 लाख का घर लैंदे हो उहदा उन्ना ही रेंट आ जी। मतलब 4 लाख ते 12 लाख दे विच 3 गुणा प्राइस का फर्क है जी, रेंट दोनों हालतों दे विच सेम आ जी। हुण जे रेंट दे विच इन्नी ग्रोथ जिहड़ी आ नहीं हो रही, घर दे प्राइस च इन्नी ग्रोथ हो रही है, तो जे तुसीं घर लैणा चाहते हो जी तो मेरे हिसाब नाल तुहानूं जल्दी तो जल्दी जिथे भी थोड़े लिए पॉसीबल बनता तुहानूं कोई ना कोई चीज़ सिक्योर करनी चाहिए आ, क्योंकि बाय द टाइम जो तुसीं बाइंग वाली पोजिशन चाहते हो मार्केट दे विच काफ़ी वड्डी चेंज आ चुकी होंदी है। इत्थे मैनू सुरजीत पात्र होणां दीआं दो लाइनां याद आ रहीआं ने कि मेरीआं ख्वाहिशां ते मेरी औकात विचला फासला इस तरह है जिस तरह दिन रात विचला फासला। सो मैं किसी नूं नीवां दिखाउण दी कोशिश नहीं कर रहा, लेकिन ये साडी हकीकत है एक समाज दे तौर दे उत्ते कि असी अपनी जरूरत नूं नहीं देखते। असी घर बाइंग करन दा डिसीजन किस बेस ते लैने आ कि मेरे भरा कोल वड्डा घर है, मेरे चाचे कोल वड्डा घर है और मैं भी उह वड्डा घर लैणा आ। सो आई थिंक एज अ सोसाइटी सानू यह वाच करन दी लोड़ है कि की असी जो मौजूदा हालात ने उन्हां च एक समझदारी दा फैसला लेना है कि असी सिर्फ देखो देखी एक दूसरे तो अगे वधन दा फैसला लेना है और उहदे नाल साडे जिहड़े फाइनैंशियल डिसीजनस ने उहनां ते माड़ा असर पाएगा, साडी फाइनैंशियल कंडीशन ते माड़ा असर पाएगा। सो जे मैनू 2 बैडरूम की जरूरत है तो मैं क्यों 4 बैडरूम का घर लवां, जे मेरा काम 3 बैडरूम के घर नाल सरदा है तो क्यों मैनू 2 एकड़ का लॉट चाहिए आ। सो किते ना किते मैनू लगता कि सानू इस स्वै पड़चोल करन दी भी लोड़ है कि असी देखो देखी ना प्रॉपर्टी बाय करिए या कोई चीज़ बाय करिए, लेकिन ਸਾਡੇ ਜ਼ਰੂਰਤ ਕੀ ਆ ਔਰ ਸਾਡੇ ਮੀਨਸ ਕੀ ਆ ਉਹਦੇ ਮੁਤਾਬਕ ਆਪਾਂ ਬਾਏ ਕਰੀਏ। ਆਮ ਤੌਰ ਤੇ ਇਹ ਹੁਣ ਇਸ ਵਕਤ ਸਾਰਿਆਂ ਦੇ ਕਨਸੈਪਟ ਮਜ਼ਹਿਨ ਦੇ ਵਿੱਚ ਹੈਗਾ ਕਿ ਕੀ ਜੀਟੀਏ ਤੋਂ ਬਾਹਰ ਕਰ ਲੈਣਾ ਇੱਕ ਵਾਈਸ ਡਿਸੀਜਨ ਹੋ ਸਕਦਾ, ਪਰ ਜਿਸ ਰਫਤਾਰ ਦੇ ਨਾਲ ਜੀਟੀਏ ਦੇ ਵਿੱਚ ਘਰਾਂ ਦੇ ਪ੍ਰਾਈਸਿਸ ਦੇ ਵਿੱਚ ਉੱਪ ਇਸ ਵਕਤ ਉਛਾਲ ਆ ਰਿਹਾ ਵਾ ਸਮੇਂ ਦੇ ਨਾਲ, ਜਿਵੇਂ ਤੁਸੀਂ ਦੱਸਿਆ ਕਿ ਕੀਮਤਾਂ ਲਗਾਤਾਰ ਵੱਧ ਰਹੀਆਂ ਨੇ, ਐਸ ਕੰਪੇਅਰ ਟੂ ਇੰਟਰਸਟ ਰੇਟ ਇਹ ਕੀਮਤ ਜ਼ਿਆਦਾ ਵਧੂਗੀ, ਤਾਂ ਕੀ ਜੀਟੀਏ ਤੋਂ ਬਾਹਰ ਕਰ ਲੈਣਾ ਇਸ ਵਕਤ ਇੱਕ ਬੈਟਰ ਆਪਸ਼ਨ ਹੋ ਸਕਦਾ, ਜਾਂ ਜੇ ਤੁਸੀਂ ਅਫੋਰਡ ਕਰ ਸਕਦੇ ਹੋ ਜੀਟੀਏ ਵਿੱਚ ਲੈਣਾ ਇੱਕ ਬੈਟਰ ਆਪਸ਼ਨ ਹੋਏਗਾ? ਦੇਖੋ ਦਰਨ ਜੀ, ਜੀਟੀਏ ਤੋਂ ਬਾਹਰ ਨੋ ਡਾਊਟ ਕਿ ਪ੍ਰਾਈਸ ਜਿਹੜਾ ਹੈਗਾ ਵਾ ਥੋੜ੍ਹਾ ਇੱਥੋਂ ਦੇ ਕੰਪੈਟਿਵਲੀ ਫਰਕ ਤਾਂ ਹੈਗਾ ਜੀ ਜੀਟੀਏ ਦੇ ਬਾਹਰ, ਬਟ ਉੱਥੇ ਜੀਟੀਏ ਵਰਗੀਆਂ ਜਿਹੜੀਆਂ ਸਹੂਲਤਾਂ ਨੇ ਜਾਂ ਚੀਜ਼ਾਂ ਨੇ ਉਹ ਵੀ ਨਹੀਂ ਹੈ। ਉਹ ਹੁਣ ਇੰਡੀਵਿਜੁਅਲ 'ਤੇ ਡਿਪੈਂਡ ਕਰਦਾ ਜੀ ਕਿ ਉਹਨਾਂ ਦੇ ਲਈ ਜੀਟੀਏ ਦੀ ਮੇਨ ਕੋਰ ਦੇ ਵਿੱਚ ਰਹਿਣਾ ਕਿੰਨਾ ਜ਼ਰੂਰੀ ਆ, ਉਹਨਾਂ ਦੀਆਂ ਜੋਬਸ ਜਾਂ ਕੰਮ ਆ ਜਿਵੇਂ ਕਹਿ ਲਓ ਕਿ ਉਹ ਕਿੰਨੇ ਕੁ ਇੰਪੋਰਟੈਂਟ ਨੇ ਇੱਥੇ, ਜਾਂ ਉਹ ਬਾਹਰੋਂ ਰਹਿ ਕੇ ਵੀ ਉਹ ਚੀਜ਼ਾਂ ਨੂੰ ਕਰ ਸਕਦੇ ਕਿ ਨਹੀਂ ਕਰ ਸਕਦੇ। ਬਟ ਇਹ ਚੀਜ਼ ਸਾਨੂੰ ਦੇਖਣ 'ਚ ਆਮ ਮਿਲੀ ਹੈ ਕਿ ਜਿਹੜੇ ਲੋਕ ਇਸ ਤੋਂ ਬਾਹਰ ਜਾ ਕੇ ਕੁਛ ਆਪਣਾ ਕੰਮ ਦਾ ਜਿਨ੍ਹਾਂ ਦਾ ਕੋਈ ਹੈਗਾ ਜੀ ਮਤਲਬ ਸੈਟਅਪ, ਉਹ ਉੱਥੇ ਜਾਣਾ ਪਸੰਦ ਕਰਦੇ ਆ, ਬਟ ਕਈ ਵਾਰ ਉਹ ਇੱਥੋਂ ਦਾ ਜਿਹੜਾ ਸੋਸ਼ਲ ਕਲਚਰ ਆ ਜੀਟੀਏ ਦਾ ਉਹ ਉੱਥੇ ਮਿਸ ਕਰਦੇ ਆ, ਉਹ ਉੱਥੇ ਮਿਸ ਕਰਦੇ ਆ। ਇਹ ਜਿਵੇਂ ਕਹਿ ਲਓ ਕਿ ਹਰ ਆਦਮੀ ਦੀ ਇੰਡੀਵਿਜੁਅਲ ਆ ਕਿ ਉਹ ਉੱਥੋਂ ਬਾਹਰ ਰਹਿ ਕੇ ਸੋਸ਼ਲ ਜੋ ਉਹਨਾਂ ਦਾ ਸਰਕਲ ਆ ਉਹਨੂੰ ਉਹ ਕਿਸ ਤਰ੍ਹਾਂ। ਕੱਲ੍ਹ ਮੈਂ ਇੱਕ ਫੈਮਿਲੀ ਨਾਲ ਬੈਠਾ ਸੀ, ਗੱਲ ਚੱਲ ਰਹੀ ਸੀਗੀ ਕਿ ਮਿਸੀਸਾਗਾ ਦੇ ਵਿੱਚ ਰਹਿਣਾ ਉਹਨਾਂ ਦਾ, ਜਦਕਿ ਬਿਜ਼ਨਸ ਉਹ ਆਟਵਾ ਦੇ ਵਿੱਚ ਆ ਜੀ। ਉਹ ਗੱਲ ਕਰ ਰਹੇ ਸੀਗੇ ਵੀ ਸਾਨੂੰ ਇਹ ਲੱਗ ਰਿਹਾ ਕਿ ਆਟਵਾ ਦੇ ਵਿੱਚ ਬਿਜ਼ਨਸ ਕਰਨਾ ਕਾਫੀ ਜ਼ਿਆਦਾ ਬੈਟਰ ਆਪਸ਼ਨ ਆ ਸਾਡੇ ਵਾਸਤੇ ਕੰਪੇਅਰ ਟੂ ਜੀਟੀਏ। ਬਟ ਉਹ ਕਹਿੰਦੇ ਸੀ ਪਰ ਸਾਨੂੰ ਆਟਵਾ ਦੇ ਵਿੱਚ ਰਹਿਣਾ ਵਧੀਆ ਨਹੀਂ ਲੱਗਦਾ ਗਾ, ਕਿਉਂਕਿ ਜਿਹੜਾ ਸਾਡਾ ਸੋਸ਼ਲ ਸਰਕਲ ਆ ਸਾਰਾ ਇੱਥੇ ਆ, ਜੋ ਚੀਜ਼ਾਂ ਸਾਰੀਆਂ ਨੇ ਉਹ ਹੁਣ ਇੰਡੀਵਿਜੁਅਲ ਮਤਲਬ ਜਿਵੇਂ ਕਹਿ ਲਓ ਕਿ ਫੈਮਿਲੀ ਦੀ ਆਪਣੀ ਆਪਣੀ ਚੁਆਇਸ ਆ। ਹਾਂ, ਜੇ ਤੁਹਾਡੇ ਕੋਲ ਜੀਟੀਏ ਦੀ ਅਫੋਰਡੇਬਿਲਟੀ ਨਹੀਂ ਬਣਦੀ ਫਿਰ ਤਾਂ ਤੁਹਾਡੇ ਕੋਲ ਕੋਈ ਚੁਆਇਸ ਹੀ ਹੈ ਨਹੀਂ। ਜੇ ਤੁਸੀਂ ਮਤਲਬ ਕੋਈ ਚੀਜ਼ ਬਾਏ ਕਰਨੀ ਚਾਹੁੰਦੇ ਹੋ ਤਾਂ ਜੀਟੀਏ ਤੋਂ ਓਬਵੀਅਸਲੀ ਬਾਹਰ ਹੀ ਬਾਏ ਕਰੋਗੇ। ਬਾਕੀ ਜੇ ਹੁਣ ਵੈਸੇ ਕੋਈ ਕਿਸੇ ਨੇ ਡਿਸੀਜਨ ਲੈਣਾ ਤਾਂ ਮੈਨੂੰ ਲੱਗਦਾ ਉਹਨਾਂ ਦੀ ਥੋੜ੍ਹੀ ਜਿਹੀ ਪਰਸਨਲ ਪ੍ਰੈਫਰੈਂਸ ਆ। ਪਰ ਜਿਹੜੇ ਲੋਕ ਇੱਕ ਵਾਰ ਜੀਟੀਏ 'ਚ ਰਹਿਣਾ ਸ਼ੁਰੂ ਕਰ ਦਿੰਦੇ ਆ ਜੀ, ਉਹਨਾਂ ਦੇ ਲਈ ਥੋੜ੍ਹਾ ਜਿਹਾ ਕਾਫੀ ਔਖਾ ਹੁੰਦਾ ਜੀਟੀਏ ਤੋਂ ਬਾਹਰ ਜਾਣਾ ਜੀ। ਜੀ, ਇਸ ਵਕਤ ਜਿਵੇਂ ਹਾਲਾਤ ਬਣੇ ਹੋਏ ਨੇ, ਗਵਰਨਮੈਂਟ ਵੱਲੋਂ ਕੀ ਕੋਈ ਨਿਗਾਹ ਲਗਾਈ ਜਾ ਸਕਦੀ ਆ ਵੀ ਇਹਦੇ ਵਿੱਚ ਕੋਈ ਨਾ ਕੋਈ ਸ਼ਾਇਦ ਗਵਰਨਮੈਂਟ ਵੱਲੋਂ ਕੋਈ ਸਹਿਯੋਗ ਮਿਲ ਸਕੇ ਆਉਣ ਵਾਲੇ ਸਮੇਂ ਦੇ ਵਿੱਚ ਇੰਟਰਸਟ ਰੇਟ ਵਧਾਉਣ ਤੋਂ ਇਲਾਵਾ? ਮੈਨੂੰ ਨਹੀਂ ਲੱਗ ਰਿਹਾ ਜੀ ਕਿ ਗਵਰਨਮੈਂਟ ਕੋਲ ਕੋਈ ਸੋਲੂਸ਼ਨ ਹੈਗਾ ਜੀ ਇਸ ਪ੍ਰੋਬਲਮ ਦਾ। ਮੈਨੂੰ
ਮੈਨੂੰ ਤਾਂ ਸਮਝ ਤੋਂ ਬਾਹਰ ਆ ਜੀ ਕਿ ਉਹਨਾਂ ਦੇ ਕੋਲ ਕੋਈ ਸੋਲੂਸ਼ਨ ਹੈ। ਉਹਨਾਂ ਤਾਂ ਜਿਵੇਂ ਆਪਾਂ ਪਿਛਲੇ ਪ੍ਰੋਗਰਾਮਾਂ 'ਚ ਵੀ ਡਿਸਕਸ ਕੀਤਾ ਕਿ ਇੱਕੋ ਹੀ ਪੈਰਾਮੀਟਰ ਰੱਖਿਆ ਹੋਇਆ ਵੀ ਇੰਟਰਸਟ ਰੇਟ ਵਧਾਈ ਚੱਲੋ ਔਰ ਇੱਕ ਤਰ੍ਹਾਂ ਨਾਲ ਫੋਰਸ ਕਰਕੇ ਜਿਹੜਾ ਨਾ ਮਾਰਕੀਟ ਨੂੰ ਕੰਟਰੋਲ ਕਰਨ ਦੀ ਕੋਸ਼ਿਸ਼ ਕਰੋ। ਮੈਨੂੰ ਲੱਗਦਾ ਨਹੀਂ ਗਾ ਕਿ ਇਹ ਠੀਕ ਅਪਰੋਚ ਹੈਗੀ ਆ। ਤੇ ਇਹਦੇ ਨਾਲ ਹੀ ਜਿਵੇਂ ਆਪਾਂ ਪ੍ਰੋਪਰਟੀ ਟੈਕਸ ਵੀ ਕਈ ਵਾਰੀ ਗੱਲ ਕੀਤੀ ਆ, ਇਹੀ ਇੱਕ ਸਵਾਲ ਸੀਗਾ ਕਿ ਪ੍ਰੋਪਰਟੀ ਟੈਕਸ ਜਦੋਂ ਲੱਗਦਾ ਹੈ ਤਾਂ ਕੀ ਬੈਟਰ ਆਪਸ਼ਨ ਹੋ ਸਕਦਾ ਹੈ ਪ੍ਰੋਪਰਟੀ ਟੈਕਸ ਨੂੰ ਪੇ ਕਰਨ ਦਾ, ਕੀ ਉਹਨੂੰ ਮੋਰਗੇਜ ਵਿੱਚ ਐਡ ਕਰ ਦਿੱਤਾ ਜਾਣਾ ਚਾਹੀਦਾ ਜਾਂ ਕਿੱਦਾਂ ਕਰਨਾ ਚਾਹੀਦਾ ਹੈ ਪ੍ਰੋਪਰਟੀ ਟੈਕਸ? ਦੇਖੋ ਮੋਰਗੇਜ ਦੇ ਵਿੱਚ ਤਾਂ ਤਰਨ ਜੀ ਤਾਂ ਮਤਲਬ ਤੁਹਾਨੂੰ ਤੁਹਾਡੇ ਲਈ ਮਤਲਬ ਜਿਵੇਂ ਕਹਿ ਲਓ ਕਿ ਤੁਹਾਨੂੰ ਫੋਰਸ ਕੀਤਾ ਜਾਂਦਾ ਪੇ ਕਰਨ ਵਾਸਤੇ ਜਦੋਂ ਤੁਹਾਡੀ ਜਿਹੜੀ ਮੋਰਗੇਜ ਆ ਇਨਸ਼ੋਰਡ ਮੋਰਗੇਜ ਹੁੰਦੀ ਆ। ਅਦਰਵਾਈਜ਼ ਮੈਨੂੰ ਲੱਗਦਾ ਕਿ ਪ੍ਰੋਪਰਟੀ ਟੈਕਸ ਜੇ ਤੁਸੀਂ ਆਪ ਮੈਨੇਜ ਕਰ ਸਕਦੇ ਹੋ ਤਾਂ ਉਹ ਹਮੇਸ਼ਾ ਬੈਟਰ ਆਪਸ਼ਨ ਆ। ਬਾਕੀ ਜੇ ਤੁਹਾਡੀ ਮਨੀ ਮੈਨੇਜਮੈਂਟ ਬਹੁਤੀ ਵਧੀਆ ਨਹੀਂ ਹੈਗੀ ਗੀ ਰਾਈਟ, ਤਾਂ ਫਿਰ ਡੈਫੀਨੇਟਲੀ ਬਿਹਤਰ ਆ ਕਿ ਮੋਰਗੇਜ ਦੇ ਨਾਲ ਹੀ ਕਰ ਦਿਓ ਤਾਂ ਕਿ ਤੁਸੀਂ ਮਤਲਬ ਪੇਮੈਂਟ 'ਚ ਪਿੱਛੇ ਨਾ ਹੋਵੋ। ਐਂਡ ਆਫ ਦਾ ਡੇ ਤਾਂ ਤੁਹਾਨੂੰ ਟੈਕਸ ਪੇ ਕਰਨਾ ਹੀ ਪੈਣਾ ਜੀ, ਭਾਵੇਂ ਅੱਜ ਪੇ ਕਰੋ ਅਤੇ ਭਾਵੇਂ ਉਹਨੂੰ ਬਾਅਦ ਦੇ ਵਿੱਚ ਪੇ ਕਰੋ। ਪ੍ਰੋਪਰਟੀ ਟੈਕਸ ਨਹੀਂ, ਸਰਕਾਰ ਕੁਝ ਰਿਬੇਟ ਦੇ ਸਕਦੀ ਹੈ, ਕੁਝ ਇਹਦੇ ਵਿੱਚ ਥੋੜ੍ਹੀ ਬਹੁਤ ਹੈਲਪ ਕਰ ਸਕਦੀ ਹੈ? ਕਰ ਸਕਦੀ ਹੈ ਜੀ, ਸਰਕਾਰ ਵਧਾ ਸਕਦੀ ਹੈ ਪ੍ਰੋਪਰਟੀ ਟੈਕਸ, ਹੋਰ ਇਹੀ ਕਰ ਸਕਦੀ ਹੈ ਜੀ। ਮਤਲਬ ਹੋਰ ਤਾਂ ਮੈਨੂੰ ਕੋਈ ਗੱਲ ਨਹੀਂ ਨਜ਼ਰ ਆ ਰਹੀ। ਤੁਹਾਡੇ ਕਹਿਣ ਦਾ ਕਿ ਸਰਕਾਰ ਦੀ ਹਜੇ ਵੀ ਨੀਤਾਂ ਲੱਗਦੀਆਂ ਨੇ ਕਿ ਹੁਣ ਪ੍ਰੋਪਰਟੀ ਟੈਕਸ ਦੇ ਉੱਤੇ ਵਾਰ ਕੀਤਾ ਜਾਵੇ ਤਾਂ ਕਿ ਬਾਇੰਗ ਪਾਵਰ ਨੂੰ ਬਿਲਕੁਲ ਹੀ ਘਟਾ ਦਿੱਤਾ ਜਾਵੇ? ਨਹੀਂ ਜੀ, ਪਹਿਲਾਂ ਹੀ ਉਹ ਵਧਾ ਚੁੱਕੇ, ਸਿਟੀ ਆਫ ਬ੍ਰੈਂਪਟਨ ਤਾਂ ਇਸ ਸਾਲ ਜਿਹੜਾ ਉਹ ਵਧਾ ਚੁੱਕੇ ਆਲਰੇਡੀ, ਬਿਲਕੁਲ ਬਿਲਕੁਲ ਵਧਾ ਚੁੱਕਿਆ ਜੀ। ਹਾਂਜੀ ਤੇ ਸਰ ਕਮਰਸ਼ੀਅਲ ਇਦੋਂ ਬਿਲਕੁਲ ਉਲਟ ਚੱਲ ਰਹੀ ਹੈ, ਕਹਿੰਦੇ ਕਮਰਸ਼ੀਅਲ 'ਚ ਹਾਲਾਂਕਿ ਵਰਕ ਫਰੋਮ ਹੋਮ ਦਾ ਟਰੈਂਡ ਸ਼ੁਰੂ ਹੋ ਚੁੱਕਿਆ, ਆਫਿਸਿਸ ਦੇ ਲਈ ਹਜੇ ਖਾਲੀ ਸਪੇਸਿਸ ਹੈਗੇ ਨੇ, ਬਟ ਸਟਿਲ ਕਮਰਸ਼ੀਅਲ ਮਾਰਕੀਟ ਕਾਫੀ ਜ਼ਿਆਦਾ ਅੱਗੇ ਚੱਲ ਰਹੀ ਹੈ। ਕਮਰਸ਼ੀਅਲ ਦੇ ਵਿੱਚ ਇੱਕ ਚੀਜ਼ ਇਹ ਹੈ ਜੀ ਤਰਨ ਜੀ, ਕਿਉਂਕਿ ਇੱਕ ਤਾਂ ਉਹਦੀ ਅਵੇਲੇਬਿਲਿਟੀ ਘੱਟ ਆ, ਸਪਲਾਈ ਕਾਫੀ ਘੱਟ ਆ ਕਮਰਸ਼ੀਅਲ ਦੀ, ਔਰ ਦੂਸਰਾ ਇਹ ਹੈ ਕਿ ਕਮਰਸ਼ੀਅਲ ਜ਼ੋਨਿੰਗ ਵਗੈਰਾ ਦਾ ਜਿਹੜਾ ਪ੍ਰੋਸੈਸ ਆ ਮਤਲਬ ਉਹ ਹਰ ਥਾਂ 'ਤੇ ਪੋਸੀਬਲ ਨਹੀਂ ਹੁੰਦਾ। ਹੁਣ ਅੱਜ ਵੀ ਅਸੀਂ ਕਿਸੇ ਬੈਠੇ ਸੀ ਕਿ ਗੱਲ ਹੋ ਰਹੀ ਸੀ ਕਿ ਜਿਵੇਂ ਇੰਡਸਟਰੀਅਲ ਸਪੇਸ ਆ ਜੀ, ਜਿਹੜੀ ਇੰਡਸਟਰੀਅਲ ਸਪੇਸ ਵੀ ਕਾਫੀ ਜ਼ਿਆਦਾ ਉਹਦਾ ਪ੍ਰਾਈਸ ਇਨਕਰੀਜ਼ ਹੋਇਆ ਜੀ ਪਿਛਲੇ ਕੁਛ ਸਾਲਾਂ ਦੇ ਵਿੱਚ, ਮਤਲਬ ਆਲਮੋਸਟ ਜਿਵੇਂ ਕਹਿ ਲਓ ਕਿ 2-3 ਸਾਲ ਦੇ ਵਿੱਚ ਉਹਦੀ ਪ੍ਰਾਈਸ ਡਬਲ ਹੋ ਗਈ ਜੀ ਇੰਡਸਟਰੀਅਲ ਸਪੇਸ ਦੀ। ਉਹ ਮੇਨ ਰੀਜ਼ਨ ਕੀ ਹੈ ਕਿ ਉਹਦੀ ਅਵੇਲੇਬਿਲਿਟੀ ਘੱਟ ਹੈ ਜੀ, ਔਰ ਡੇ ਬਾਈ ਡੇ ਜਿਸ ਤਰ੍ਹਾਂ ਕਿ ਇੱਥੇ ਖਾਸ ਕਰਕੇ ਜੀ ਟੀ ਏ ਦੇ ਵਿੱਚ ਆਪਾਂ ਜੇ ਗੱਲ ਕਰੀਏ, ਕਿਉਂਕਿ ਜਿੰਨੇ ਵੀ ਵੱਡੇ ਬਿਜ਼ਨਸ ਨੇ ਉਹ ਸਾਰਿਆਂ ਨੂੰ ਹੁਣ ਇਹ ਹੋ ਰਿਹਾ ਕਿ ਜਿਹੜੀ ਕਮਰਸ਼ੀਅਲ ਰਿਟੇਲ ਸਪੇਸ ਆ ਉਹਨੂੰ ਘਟਾ ਕੇ ਕੋਈ ਨਾ ਕੋਈ ਸੈਂਟਰ ਪਲੇਸ ਬਣਾਈ ਜਾਵੇ ਜਿੱਥੋਂ ਕਿ ਬਾਕੀ ਸਾਰੀਆਂ ਥਾਵਾਂ 'ਤੇ ਸਮਾਨ ਭੇਜਿਆ ਜਾ ਸਕਦਾ, ਕਿਉਂਕਿ ਟੈਕਨੋਲੋਜੀ ਕਾਫੀ ਵੱਡਾ ਪਾਰਟ ਪਲੇ ਕਰ ਰਹੀ ਹੈ ਉਹਦੇ 'ਚ। ਟੈਕਨੋਲੋਜੀ ਆਉਣ ਦੇ ਨਾਲ ਚੀਜ਼ਾਂ ਨੂੰ ਜਿਵੇਂ ਕਹਿ ਲਓ ਕਿ ਮੈਨੇਜ ਕਰਨਾ ਥੋੜ੍ਹਾ ਜਿਹਾ ਹੋਰ ਬੈਟਰ ਹੋ ਗਿਆ। ਹੁਣ ਤੁਸੀਂ ਦੇਖੋ ਜਿੰਨੇ ਵੀ ਮੈਨੂੰ ਲੱਗਦਾ ਕਿ ਇਹ ਰਿਟੇਲ ਸਟੋਰਸ ਨੇ ਜੀ, ਜਿਹੜੀਆਂ ਵੀ ਚੇਨਸ ਨੇ, ਉਹ ਸਾਰਿਆਂ ਦੀ ਕੋਸ਼ਿਸ਼ ਇਹ ਹੈ ਕਿ ਜਿਹੜਾ ਰਿਟੇਲ ਸਪੇਸ ਆ ਉਹਦਾ ਸਾਈਜ਼ ਘਟਾ ਦਿੱਤਾ ਜਾਵੇ, ਔਰ ਉੱਥੇ ਕੀ ਆ ਕਿ ਉੱਥੇ ਜਿੰਨਾ ਕੁ ਮਤਲਬ ਜ਼ਰੂਰੀ ਸਮਾਨ ਆ ਉਹਨਾਂ ਕੀ ਰੱਖਿਆ ਜਾਵੇ, ਔਰ ਅਦਰਵਾਈਜ਼ ਇੱਕ ਸੈਂਟਰਲ ਲੋਕੇਸ਼ਨ ਦੇ ਉੱਤੇ ਸਾਰੀ ਸਟੋਰੇਜ ਕੀਤੀ ਜਾਵੇ। ਔਰ ਈਵਨ ਮੈਨੂਫੈਕਚਰਿੰਗ ਦਾ ਵੀ ਉਹੀ ਟਰੈਂਡ ਹੁਣ ਬਣਦਾ ਜਾ ਰਿਹਾ ਜੀ, ਜਿੱਦਾਂ ਕਿ ਐਮਾਜ਼ੋਨ ਨੇ ਇੱਕ ਬਹੁਤ ਵੱਡੀ ਰੈਵੋਲਿਊਸ਼ਨ ਲੈ ਕੇ ਆਉਂਦੀ ਸੀ ਆਪਣੇ ਇੰਡਸਟਰੀ ਦੇ ਵਿੱਚ ਜੀ। ਹੁਣ ਅਸੀਂ ਫੂਡ ਇੰਡਸਟਰੀ ਦੇ ਵਿੱਚ ਵੀ ਦੇਖਦੇ ਹਾਂ ਜਿਨ੍ਹਾਂ ਦੀਆਂ 5-4 ਲੋਕੇਸ਼ਨਸ ਨੇ ਜੀ, ਉਹਨਾਂ ਦੀ ਪ੍ਰੈਫਰੈਂਸ ਹੈ ਕਿ ਜਿਹੜੀ ਕੁਕਿੰਗ ਆ ਸਾਰਾ ਕੁਛ ਆ ਇੱਕੋ ਥਾਂ 'ਤੇ ਕੀਤਾ ਜਾਵੇ ਔਰ ਉੱਥੋਂ ਸਪਲਾਈ ਕੀਤੀ ਜਾਵੇ ਬਾਕੀ ਦੂਜੀਆਂ ਥਾਵਾਂ 'ਤੇ ਜੀ, ਕਿਉਂਕਿ ਜਿਹੜੀ ਰਿਟੇਲ ਸਪੇਸ ਆ ਉਹ ਵੀ ਕਾਫੀ ਮਹਿੰਗੀ ਹੈ ਜੀ, ਔਰ ਉਹਨਾਂ ਨੂੰ ਇਹ ਹੁੰਦਾ ਕਿ ਜਿੰਨਾ ਵੀ ਉੱਥੇ ਘੱਟ ਤੋਂ ਘੱਟ ਜਗ੍ਹਾ ਲਈ ਜਾਵੇ। ਸੋ ਇੰਡਸਟਰੀਅਲ ਸਪੇਸ ਦੀ ਕਾਫੀ ਡਿਮਾਂਡ ਆ ਜੀ, ਰਿਟੇਲ ਸਪੇਸ ਦੀ ਵੀ ਕਾਫੀ ਡਿਮਾਂਡ ਆ, ਮਤਲਬ ਐਸੀ ਗੱਲ ਨਹੀਂ ਕਿ ਰਿਟੇਲ ਦੀ ਵੀ ਡਿਮਾਂਡ ਨਹੀਂ ਹੈ, ਬਟ ਜਿਹੜੀ ਆਪਾਂ ਗੱਲ ਕਰ ਰਹੇ ਹਾਂ ਮਤਲਬ ਲੋਕਾਂ ਦਾ ਘਰੋਂ ਕੰਮ ਕਰਨ ਦੇ ਲਈ, ਉਹਦਾ ਥੋੜ੍ਹਾ ਬਹੁਤ ਇੰਪੈਕਟ ਆਫਿਸ ਸਪੇਸ 'ਤੇ ਪਿਆ ਸੀਗਾ। ਆਫਿਸ ਸਪੇਸ ਮੈਨੂੰ ਲੱਗਦਾ ਹਜੇ ਵੀ ਅਵੇਲੇਬਲ ਹੈਗੀਆਂ ਨੇ ਜੀ, ਬਾਕੀ ਇੰਡਸਟਰੀਅਲ ਅਤੇ ਕਮਰਸ਼ੀਅਲ ਦੀ ਕਾਫੀ ਜ਼ਿਆਦਾ ਡਿਮਾਂਡ ਆ ਜੀ। ਇਹਦੇ ਨਾਲ ਨਾਲ ਟੈਕਨੋਲੋਜੀ ਨੇ ਜਿਵੇਂ ਪ੍ਰਵੀਨ ਜੀ ਨੇ ਕਿਹਾ ਕਿ ਬਹੁਤ ਵੱਡਾ ਪਾਰਟ ਪਲੇਅ ਕੀਤਾ ਆ, ਤੁਹਾਨੂੰ ਥੋੜ੍ਹੀ ਜਿਹੀ ਡਿਸਪਲੇ ਸਪੇਸ ਚਾਹੀਦੀ ਆ, ਔਰ ਜਿਹੜੀਆਂ ਕੰਪਨੀਜ਼ ਨੇ ਉਹ ਮੈਂ ਦੇਖਿਆ ਕਿ ਉਹ ਇਨਕਰੇਜ ਕਰਦੀਆਂ ਕਿ ਔਨਲਾਈਨ ਸ਼ਾਪਿੰਗ ਹੋਵੇ, ਔਰ ਉਹਦੇ 'ਤੇ ਵੱਖਰੀਆਂ ਵੱਖਰੀਆਂ ਉਹ ਰਿਬੇਟਸ ਵੀ ਦਿੰਦੀਆਂ ਹੈਗੀਆਂ ਆ। ਮੈਨੂੰ ਮੌਕਾ ਮਿਲਿਆ ਕਿ ਅਪਲਾਈਂਸਿਸ ਖਰੀਦਣੇ ਸੀਗੇ ਅਤੇ ਮੈਂ ਜਦੋਂ ਐਕਚੁਅਲ ਸਟੋਰ ਦੇ ਵਿੱਚ ਜਾ ਕੇ ਦੇਖਿਆ ਔਰ ਔਨਲਾਈਨ ਦੇਖਿਆ ਤੇ ਔਨਲਾਈਨ ਜਿਹੜੀਆਂ ਉਹਨਾਂ ਦੀਆਂ ਡੀਲ ਸੀਗੀਆਂ ਉਹ ਮੱਚ ਬੈਟਰ ਸੀਗੀਆਂ, ਔਰ ਇਦਾਂ ਹੀ ਜਿਵੇਂ ਪ੍ਰਵੀਨ ਜੀ ਨੇ ਕਿਹਾ ਕਿ ਈਵਨ ਫੂਡ ਇੰਡਸਟਰੀ ਦੇ ਵਿੱਚ ਵੀ ਜਿਹੜੇ ਵੱਡੇ ਬਿਜ਼ਨਸ ਨੇ ਉਹ ਤਾਂ ਕਰ ਹੀ ਰਹੇ ਨੇ। ਮੈਂ ਦੇਖਿਆ ਕਿ ਆਪਣੇ ਮਿਸਾਗਾ ਬ੍ਰੈਂਪਟਨ ਦੇ ਵਿੱਚ ਜਿਹੜੀਆਂ ਰੈਸਟੋਰੈਂਟਸ ਨੇ, ਖਾਸ ਕਰਕੇ ਇੰਡੀਅਨ ਰੈਸਟੋਰੈਂਟਸ ਨੇ, ਉਹਨਾਂ 'ਚੋਂ ਬਹੁਤਿਆਂ ਨੇ ਹੁਣ ਇੱਕ ਸੈਂਟਰਲ ਜਿਹੜੀ ਆਪਣੀ ਫੈਕਟਰੀ ਲਾ ਲਈ ਆ, ਉੱਥੇ ਉਹ ਸਾਰਾ ਸਮਾਨ ਜਿਹੜਾ ਉਹ ਤਿਆਰ ਕਰਦੇ ਨੇ ਤੇ ਵੈਨਾਂ ਦੇ ਵਿੱਚ ਉਹਨੂੰ ਅਲੱਗ ਅਲੱਗ ਸਾਈਜ਼ ਦੀਆਂ ਪੈਕੇਜਿੰਗ ਦੇ ਵਿੱਚ
ਭੇਜ ਕੇ ਆਪਣੀਆਂ ਲੋਕੇਸ਼ਨਸ ਦੇ ਉੱਤੇ ਜਾਂ ਜਿਹੜੇ ਹੋਰ ਕਸਟਮਰਸ ਵੀ ਉਹਨਾਂ ਤੋਂ ਹੋਲਸੇਲ ਤੇ ਵੀ ਬਾਏ ਕਰਨਾ ਚਾਹੁੰਦੇ ਉੱਥੋਂ ਸਪਲਾਈ ਕਰ ਰਹੇ ਨੇ ਕਮਰਸ਼ੀਅਲ ਦੇ ਨਾਲ ਜਿਵੇਂ ਹੁਣ ਤੁਸੀਂ ਕੀਤਾ ਕਿ ਬਿਲਡਰਸ ਦਾ ਰੁਝਾਨ ਵੀ ਹੁਣ ਛੋਟੇ ਜਿਹੜੇ ਆ ਪ੍ਰੋਜੈਕਟਸ ਉਹਨਾਂ ਦੇ ਯੂਨਿਟਸ ਵੱਲ ਹਾਂਜੀ ਜੀ ਹੁਣ ਕੋਈ ਮਾਰਕੀਟ ਦੇ ਵਿੱਚ ਕੋਈ ਨਵੇਂ ਪ੍ਰੋਜੈਕਟਸ ਵਗੈਰਾ ਆ ਰਹੇ ਨੇ ਪ੍ਰੋਜੈਕਟਸ ਤਰਨਜੀ ਹੈਗੇ ਨੇ ਔਰ ਇੱਕ ਜਿਹੜਾ ਪ੍ਰੋਜੈਕਟ ਆ ਖਾਸ ਕਰਕੇ ਉਹਦੇ ਬਾਰੇ ਮੈਂ ਗੱਲ ਕਰਨੀ ਚਾਹਾਂਗਾ ਕਿਉਂਕਿ ਜਿੱਦਾਂ ਆਪਾਂ ਗੱਲ ਕੀਤੀ ਹੈ ਕਿ ਜੀਟੀਏ ਦੇ ਵਿੱਚ ਅਫੋਰਡੇਬਿਲਟੀ ਕਾਫੀ ਵੱਡਾ ਇਸ਼ੂ ਬਣਦਾ ਜਾ ਰਿਹਾ ਜੀ ਇੱਕ ਜਿਹੜੀ ਕੈਂਬਰਿਜ ਦੀ ਲੋਕੇਸ਼ਨ ਆ ਜਿਹੜੀ ਕਿ ਬਿਲਕੁਲ ਆਪਣੇ ਨਜ਼ਦੀਕ ਆ ਇੱਥੇ ਆਪਾਂ ਪਹਿਲਾਂ ਵੀ ਯੂਨਿਟਸ ਵੇਚੇ ਆ ਜੀ ਘਰ ਵੇਚੇ ਆ ਕੈਂਬਰਿਜ ਕਿਚਨਰ ਵਾਟਰਲੂ ਇਹ ਜਿਹੜਾ ਏਰੀਆ ਹੈ ਕਾਫੀ ਜ਼ਿਆਦਾ ਜਿਵੇਂ ਕਹਿ ਲਓ ਕਿ ਪਾਪੂਲਰ ਹੁੰਦਾ ਜਾ ਰਿਹਾ ਜੀ ਇਹ ਕੈਂਬਰਿਜ ਦੇ ਵਿੱਚ ਐਸ ਸੈਟਰਡੇ ਜੀ ਆ ਕਮਿੰਗ ਸੈਟਰਡੇ ਆਪਣੇ ਕੋਲ 30 ਲੋਟ ਆ ਜਿਹੜੇ ਹੋਰ ਆ ਰਹੇ ਆ ਜੀ ਇਹ ਸਿਰਫ 30 ਲੋਟ ਹੀ ਨੇ ਜੀ ਕਿਉਂਕਿ ਬਿਲਡਰ ਵੀ ਹੁਣ ਸਮਾਰਟ ਨੇ ਜੀ ਉਹ ਥੋੜ੍ਹੇ ਰਿਲੀਜ਼ ਕਰਦੇ ਉਹਨਾਂ ਨੂੰ ਪਤਾ ਕਿ ਮਤਲਬ ਘਰਾਂ ਦੀ ਅਵੇਲੇਬਿਲਿਟੀ ਘੱਟ ਆ ਜੀ ਯੂਨਿਟ ਵਗੈਰਾ ਤਾਂ ਮਿਲ ਜਾਂਦੇ ਨੇ ਔਰ ਇਹ ਜਿਹੜੇ ਲੋਟ ਨੇ ਜੀ 30 ਫੁੱਟ 35 ਫੁੱਟ 40 ਫੁੱਟ ਅਤੇ 50 ਫੁੱਟ ਦੇ ਲੋਟ ਆ ਜੀ ਇਹ 30 ਲੋਟ ਆ ਸਿਰਫ ਜੀ ਇਹਦਾ ਇਸ ਸੈਟਰਡੇ ਲਾਂਚ ਆ ਜੀ ਮਤਲਬ ਇਹਨਾਂ ਦਾ ਜਿਹੜਾ ਸਟਾਰਟਿੰਗ ਪ੍ਰਾਈਸ ਆ 900 ਤੋਂ ਸਟਾਰਟ ਹੋ ਰਹੇ ਨੇ ਮੈਨੂੰ ਇਹ ਲੱਗਦਾ ਕਿ ਜੇ ਆਪਾਂ GTA ਦੇ ਨੇੜੇ ਤੇੜੇ ਦੇ ਵਿੱਚ ਗੱਲ ਕਰੀਏ ਕੈਂਬਰਿਜ ਕਾਫੀ ਵਧੀਆ ਲੋਕੇਸ਼ਨ ਆ ਜੀ ਉਹ ਔਰ 900 ਜਿਹੜੀ ਰੇਂਜ ਆ ਉਹ ਕਾਫੀ ਵਧੀਆ ਰੇਂਜ ਆ ਜੀ ਡਿਟੈਚ ਘਰ ਸਿੰਗਲ ਕਾਰ ਗਰਾਜ ਲੈਣ ਦੇ ਲਈ ਬ੍ਰੈਂਪਟਨ ਦੇ ਵਿੱਚ ਆਪਾਂ ਨੂੰ 900 ਦਾ ਟਾਊਨ ਹਾਊਸ ਨਹੀਂ ਮਿਲਦਾ ਜੀ ਨਵਾਂ ਮਤਲਬ ਉੱਥੇ ਡਿਟੈਚ ਘਰ ਮਿਲਣਾ ਜੀ ਔਰ ਇੱਥੋਂ ਤਕਰੀਬਨ 40 ਮਿੰਟ ਦੀ ਡਰਾਈਵ ਆ ਮਤਲਬ ਜੇ ਤੁਹਾਡੀ ਸੂਟੇਬਿਲਟੀ ਬਣਦੀ ਹੈ ਕਿ ਤੁਸੀਂ ਕੈਂਬਰਿਜ ਦੇ ਵਿੱਚ ਲੈਣਾ ਚਾਹੁੰਦੇ ਹੋ ਜਾਂ ਲੈ ਸਕਦੇ ਹੋ ਉੱਥੇ ਰਹਿਣ ਵਾਸਤੇ ਔਰ ਇਹ ਜਿਹੜਾ ਹਾਈਵੇ ਆਪਣਾ 401 ਹੈ ਇਹਦੇ ਤੋਂ ਸਿਰਫ 4 ਮਿੰਟ ਦੀ ਡਰਾਈਵ 'ਤੇ ਆ ਜੀ ਔਰ ਹੁਣ ਉੱਥੇ ਕੈਂਬਰਿਜ ਤਾਂ ਆਪਣਾ ਗੁਰੂ ਘਰ ਵੀ ਬਣਿਆ ਹੋਇਆ ਆਪਣੀ ਪਾਪੂਲੇਸ਼ਨ ਕਾਫੀ ਵੱਧਦੀ ਜਾ ਰਹੀ ਆ ਉੱਥੇ ਤਾਂ ਉਹਦੇ ਵਾਸਤੇ ਮਤਲਬ ਆਪਣੇ ਨਾਲ ਦਰਸ਼ਕ ਕੰਟੈਕਟ ਕਰ ਸਕਦੇ ਆ ਜੀ ਪਰ ਕਿਉਂਕਿ 30 ਲੋਟ ਨੇ ਇਸ ਕਰਕੇ ਮੈਂ ਇਹ ਜ਼ਰੂਰ ਕਹੂੰਗਾ ਵੀ ਜੇ ਤੁਹਾਡਾ ਮਨ ਹੈਗਾ ਇਨਫੋਰਮੇਸ਼ਨ ਤੁਹਾਨੂੰ ਚਾਹੀਦੀ ਹੈ ਤਾਂ ਇਮੀਡੀਏਟਲੀ ਸਾਨੂੰ ਕੰਟੈਕਟ ਕਰੋ ਕਿਉਂਕਿ ਪਾਸਟ ਦੇ ਵਿੱਚ ਵੀ ਐਂ ਹੋਇਆ ਕਿ ਜਦੋਂ ਆਪਾਂ ਲੇਟ ਡਿਸੀਜਨ ਲੈਂਦੇ ਹਾਂ ਫਿਰ ਆਪਾਂ ਕਹਿੰਦੇ ਜੀ ਸਾਨੂੰ 40 ਫੁੱਟ ਵਾਲਾ ਲੋਟ ਚਾਹੀਦਾ 50 ਵਾਲਾ ਲੋਟ ਚਾਹੀਦਾ ਉਹ 30 ਲੋਟ ਨੇ ਟੋਟਲ ਉਹਦੇ ਵਿੱਚ ਬਹੁਤੇ ਲੋਟਸ ਨਹੀਂ ਹੁੰਦੇ ਗੇ ਫਿਰ ਤੁਹਾਨੂੰ ਨਿਰਾਸ਼ਾ ਹੁੰਦੀ ਹੈ ਜੀ ਫਿਰ ਨੈਕਸਟ ਟਾਈਮ ਤੁਸੀਂ ਇਹ ਗੱਲ ਕਰਦੇ ਤੁਸੀਂ ਪ੍ਰਾਈਸ ਪਿਛਲੀ ਵਾਰ ਨਾਲੋਂ ਹੁਣ ਬਿਲਡਰ ਨੇ 50,000 ਹੋਰ ਪ੍ਰਾਈਸ ਵਧਾਤਾ ਉਹ ਸਾਡੇ ਕੰਟਰੋਲ ਤੋਂ ਬਾਹਰ ਹੈ ਜੀ ਦੂਸਰੀ ਵੱਡੀ ਗੱਲ ਇਹ ਹੈ ਜੀ ਕਿ ਅੱਜ ਤੋਂ 5-7 ਸਾਲ ਪਹਿਲਾਂ ਇਹ ਸੀਗਾ ਕਿ ਹਰ ਇੱਕ ਚੀਜ਼ ਵਾਸਤੇ ਸਾਨੂੰ ਵਾਪਸ ਮਿਸਾਗਾ ਜਾਂ ਬ੍ਰੈਂਪਟਨ ਆਉਣਾ ਪੈਂਦਾ ਸੀਗਾ ਪਰ ਹੁਣ ਜੇ ਆਪਾਂ ਰੈਸਟੋਰੈਂਟਸ ਦੀ ਗੱਲ ਕਰੀਏ ਕੈਂਬਰਿਜ ਕਿਚਨਰ ਏਰੀਆ ਦੇ ਵਿੱਚ ਕਾਫੀ ਸਾਰੇ ਇੰਡੀਅਨ ਰੈਸਟੋਰੈਂਟਸ ਖੁੱਲ ਗਏ ਨੇ ਗਰੋਸਰੀ ਸਟੋਰਸ ਉੱਥੇ ਖੁੱਲ ਗਏ ਨੇ ਮਤਲਬ ਕਿ ਜੋ ਸੁੱਖ ਸਹੂਲਤਾਂ ਤੁਸੀਂ ਇੱਥੇ ਚਾਹੇ ਉਸ ਹੱਦ ਤੱਕ ਤਾਂ ਨਹੀਂ ਲੇਕਿਨ ਵਧੀਆ ਜਿਹੜਾ ਇੱਕ ਬਦਲ ਹੋ ਸਕਦਾ ਹੈ ਬ੍ਰੈਂਪਟਨ ਮਿਸਾਗਾ ਦਾ ਜਿਹੜਾ ਕੈਂਬਰਿਜ ਆ ਤੁਹਾਡੇ ਕੋਲ ਵੀ ਕੁਝ ਆਪਸ਼ਨਸ ਹੁੰਦੇ ਆ ਆਪਾਂ ਜੇ ਇਨਵੈਂਟਰੀ ਚੋਂ ਕੁਝ ਆਪਸ਼ਨਸ ਆਪਣੇ ਦਰਸ਼ਕਾਂ ਦੇ ਨਾਲ ਸਾਂਝੀ ਕਰ ਸਕੀਏ ਤਾਂ ਜੀ ਬਿਲਕੁਲ ਜਿਹੜੀ ਲਿਸਟਿੰਗਸ ਮੈਂ 2 ਲਿਸਟਿੰਗਸ ਸਾਂਝੀਆਂ ਕਰਾਂਗਾ ਦੋਵੇਂ ਹੀ ਲਿਸਟਿੰਗਸ ਜਿਹੜੀਆਂ ਨੇ ਮਿਸਾਗਾ ਰੋਡ ਔਰ ਸਟੀਲਸ ਵਾਲੇ ਏਰੀਆ ਦੇ ਵਿੱਚ ਨੇ ਪਹਿਲੀ ਜਿਹੜੀ ਆ ਉਹ ਸਟੀਲਸ ਔਰ ਫਾਈਨੈਂਸ਼ੀਅਲ ਵਾਲਾ ਏਰੀਆ ਜਿਹੜਾ ਹੈ ਉਸ ਏਰੀਏ ਦੇ ਵਿੱਚ ਬਿਲਕੁਲ ਗੋਲਫ ਕੋਰਸ ਦੇ ਉੱਤੇ ਇਹ ਸਟਰੀਟ ਹੈਗੀ ਆ ਉੱਥੇ ਸਾਡੇ ਕੋਲ ਇੱਕ ਬਹੁਤ ਵਧੀਆ 5 ਬੈਡਰੂਮ 5 ਵਾਸ਼ਰੂਮ ਵਾਲਾ ਘਰ ਆਇਆ ਆ ਫਿਨਿਸ਼ ਬੇਸਮੈਂਟ ਦੇ ਨਾਲ ਤਕਰੀਬਨ 3200 ਸਕੁਅਰ ਫੀਟ ਦਾ ਇਹ ਘਰ ਹੈਗਾ ਔਰ ਕਾਫੀ ਜ਼ਿਆਦਾ ਅਪਗ੍ਰੇਡਸ ਇਸ ਘਰ ਦੇ ਵਿੱਚ ਕੀਤੇ ਗਏ ਨੇ ਇਸ ਘਰ ਨੂੰ ਦੇਖਣ ਵਾਸਤੇ ਜਾਂ ਇੱਕ ਹੋਰ ਘਰ ਜਿਹੜਾ ਕਿ ਜੇ ਤੁਸੀਂ ਕੋਈ ਕਾਰਨਰ ਲੋਟ ਦੇਖ ਰਹੇ ਸੀਗੇ ਬਹੁਤ ਹੀ ਜ਼ਿਆਦਾ ਅਪਗ੍ਰੇਡਡ ਫਿਨਿਸ਼ ਬੇਸਮੈਂਟ ਅਪਾਰਟਮੈਂਟ 2 ਬੈਡਰੂਮ ਦਾ ਵਿਦ ਸੈਪਰੇਟ ਐਂਟਰੈਂਸ ਔਰ ਲੈਂਡਸਕੇਪਿੰਗ 'ਤੇ ਬਹੁਤ ਜ਼ਿਆਦਾ ਉਹਨਾਂ ਨੇ ਜਿਹੜੀ ਹੈ ਇਹਦੇ 'ਚ ਜ਼ੋਰ ਦਿੱਤਾ ਆ ਅਪਗ੍ਰੇਡਸ ਘਰ ਦੇ ਵਿੱਚ ਬਹੁਤ ਜ਼ਿਆਦਾ ਨੇ ਇਹ ਵੀ ਮਿਸਾਗਾ ਰੋਡ ਔਰ ਸਟੀਲਸ ਵਾਲਾ ਜਿਹੜਾ ਏਰੀਆ ਆ ਉਸ ਏਰੀਏ ਦੇ ਵਿੱਚ ਸਾਡੇ ਕੋਲ ਇਹ ਦੋਵੇਂ ਘਰ ਨੇ ਤੇ ਇੱਕ ਪ੍ਰਵੀਨ ਜੀ ਅੱਜ ਆਪਾਂ ਜਿਹੜੀ ਲਿਸਟਿੰਗ ਕੀਤੀ ਹੈ ਸਾਡੇ ਕੋਲ ਹਾਂਜੀ ਇੱਕ ਤਰ੍ਹਾਂ ਜੀ ਇੱਕ ਪ੍ਰੋਪਰਟੀ ਹੋਰ ਸਾਡੇ ਕੋਲ ਆ ਰਹੀ ਹੈ ਸਟੀਲ ਐਂਡ ਚਰਚਵਿਲ ਜਿਹੜਾ ਏਰੀਆ ਜੀ ਇਹ ਵੀ ਇੱਕ ਕਾਫੀ ਜਿਵੇਂ ਕਹ ਲਓ ਐਕਸਕਲੂਸਿਵ ਏਰੀਆ ਜੀ ਕ੍ਰੈਡਿਟ ਵਿਊ ਰਿਵਰ ਦੇ ਉੱਤੇ ਜੀ ਉੱਥੇ ਸਾਡੇ ਕੋਲ ਇੱਕ ਪ੍ਰੋਪਰਟੀ ਆ ਰਹੀ ਹੈ ਇਹ 3200 ਸਕੁਅਰ ਫੀਟ ਦਾ ਘਰ ਆ ਜੀ ਇਹ 50 ਫੁੱਟ ਦਾ ਲੋਟ ਆ ਔਰ ਇਹਦੀ ਜਿਹੜੀ ਬੇਸਮੈਂਟ ਆ ਬਣੀ ਹੋਈ ਆ ਕਿਉਂਕਿ ਇੱਕ ਐਕਸਕਲੂਸਿਵ ਜੀ ਪੋਕਟ ਆ ਜੀ ਜਿਹਦੇ 'ਚ ਮੇਰੇ ਖਿਆਲ 50-55 ਸਾਰੇ ਘਰ ਨੇ ਜੀ ਮਤਲਬ ਸਾਰੇ ਡਿਟੈਚ ਘਰ ਆ ਡਬਲ ਜਾਂ ਟ੍ਰਿਪਲ ਕਾਰ ਗਰਾਜ ਮੈਨੂੰ ਲੱਗ ਰਿਹਾ ਕਿ ਜਿਹੜਾ ਅਸੀਂ ਘਰ ਦੀ ਗੱਲ ਕਰ ਰਹੇ ਹਾਂ ਸ਼ਾਇਦ ਇਹ ਐਡਾ ਕੁ ਸਾਈਜ਼ ਉੱਥੇ ਸਮਾਲੈਸਟ ਸਾਈਡ ਹੈ ਸਾਈਜ਼ ਆ ਜੀ ਮਤਲਬ ਬਾਕੀ ਸਾਰੇ ਘਰ ਵੱਡੇ ਹੀ ਆ ਕਹਿਣ ਦਾ ਮਤਲਬ ਜੀ ਸੋ ਇਹ ਜਿਹੜੀ ਪ੍ਰੋਪਰਟੀ ਆ ਇਹ ਵੀ ਅਸੀਂ ਮਾਰਕੀਟ ਦੇ ਵਿੱਚ ਕੱਲ੍ਹ ਆ ਜਾਏਗੀ ਔਰ ਇਹ ਜਿਹੜੀ ਪ੍ਰੋਪਰਟੀ ਆ ਇਹਦੇ 'ਤੇ ਅਸੀਂ ਓਪਨ ਹਾਊਸ ਲਾਵਾਂਗੇ ਹਾਂ ਇਸ ਵੀਕਐਂਡ ਦੇ ਉੱਤੇ ਜੀ ਇੱਕ ਸਾਡੇ ਕੋਲ ਤਰਨ ਜੀ ਹੋਰ ਪ੍ਰੋਪਰਟੀ ਆ ਰਹੀ ਆ ਜਿਹੜੀ ਕਿ ਨਾਨਕਸਰ ਗੁਰੂ ਘਰ ਦੇ ਕੋਲ ਆ ਜੀ ਨਾਨਕਸਰ ਗੁਰੂ ਘਰ ਦੇ ਕੋਲ ਖਾਸ ਕਰਕੇ ਜਿਵੇਂ ਆਪਣੇ ਜਿਹੜੇ ਬਜ਼ੁਰਗ ਵਗੈਰਾ ਨੇ ਉਹਨਾਂ ਦੇ ਲਈ ਕਾਫੀ ਸੌਖਾ ਕਿ ਵਾਕ ਕਰਕੇ ਜਾ ਸਕਦੇ ਨੇ ਉਹ
और ये रे लॉसन एंड जिहड़ा हाईवे 10 वाला जिहड़ा एरिया जी उत्थे और इहदी 2 बेडरूम की लीगल बेसमेंट अपार्टमेंट बनी हुई है जी। सो ये जिहड़ी प्रॉपर्टी है ये प्रॉपर्टी भी 1-2 दिनों दे विच साडे कोल मार्केट च आ जानी है जी। इहदे बारे भी तुहाडा कोई इंटरस्ट होवे तां तुसीं सानूं कॉन्टैक्ट कर सकदे हो जी। इस वीकेंड ते साडे बहुत सारे ओपन हाउस भी रहणगे दोवें दिन सैटरडे और संडे नूं। ते दर्शक जे कोई घर देख रहे ने वीकडेज च उहनां कोल टाइम दी शॉर्टेज हुंदी है तां हर वीकेंड ते असीं ओपन हाउस काफ़ी सारियां प्रॉपर्टीज़ ते लाउने आ उहनां बारे भी सानूं साडे ऑफिस दे विच कॉल करके वधेरे जानकारी लई जा सकदी है। आम तौर ते मैं इही कहण लगी सी कि सवाल के जदों तां देखदे आ कि वी घर ब्रैमटन दे विच हालांकि मिल नहीं रहे हैगे ते थोड़ा जिहा इंट्रस्ट रेट करके लोकां दी बाइंग पावर भी थोड़ी जिही घटी हुई आ, पर जदों भी किसे स्ट्रीट ते साइन लग्गा देखदे आ हमेशा इही लिखिआ हुंदा कि ओवर आस्किंग दे उत्ते घर विकिआ। हाँ जी। सो इहदा की रीज़न आ, मतलब कि जां तां असैसमेंट नहीं सही तरीके नाल लगी हुंदी जां फिर इस वक्त एक एक घर दे उत्ते हजे ਵੀ ਉਹ ਬਿਡਿੰਗ ਸਿਸਟਮ ਚੱਲ ਰਿਹਾ ਹੈ। ਨਹੀਂ, ਅਸੈਸਮੈਂਟ ਵਾਲੀ ਗੱਲ ਨਹੀਂ ਹੈ ਤਰਨ ਜੀ, ਇਹ ਨਾ ਇੱਕ ਸਟ੍ਰੈਟਜੀ ਆ ਘਰ ਨੂੰ ਵੇਚਣ ਦੀ ਜੀ, ਮਾਰਕੀਟਿੰਗ। ਇਹ ਮਤਲਬ ਇੱਕ ਡਿਫਰੈਂਟ ਸਟ੍ਰੈਟਜੀ ਆ ਘਰ ਨੂੰ। ਦੇਖੋ, ਵੇਚਣ ਦੇ 2 ਹੀ ਤਰੀਕੇ ਨੇ, ਜਾਂ ਤਾਂ ਉਹਨੂੰ ਇੱਕ ਪ੍ਰਾਈਸ ਤੇ ਲਾ ਕੇ ਉਹਦੇ ਤੇ ਨੈਗੋਸ਼ੀਏਸ਼ਨ ਹੁੰਦੀ ਹੈ ਜੀ, ਦੈਟ ਇਜ਼ ਦ ਵਨ ਵੇ, ਜਾਂ ਉਹਨੂੰ ਇਹ ਹੈ ਕਿ ਅੰਡਰ ਪ੍ਰਾਈਸ ਲਾ ਦਿੱਤਾ ਜਾਂਦਾ ਜੀ। ਜਿਵੇਂ ਆਪਾਂ ਗੱਲ ਕਰਦੇ ਹਾਂ ਕਿ ਇੱਕ ਆਕਸ਼ਨ ਵਾਲੀ ਆਪਸ਼ਨ ਹੁੰਦੀ ਹੈ ਕਿ ਤੁਸੀਂ ਦੱਸੋ ਕਿ ਤੁਸੀਂ ਵੱਧ ਤੋਂ ਵੱਧ ਕੀ ਪ੍ਰਾਈਸ ਦੇ ਸਕਦੇ ਹੋ ਘਰ ਦਾ ਜੀ। ਸੋ ਜਿਹੜੀ ਮਲਟੀਪਲ ਆਫਰ ਆ ਉਹਦੇ 'ਚ ਵੀ ਸਮਝ ਲਓ ਸੇਮ ਸਿਨੇਰੀਓ ਹੈ ਜੀ। ਉਹਦੇ 'ਚ ਇਹ ਹੈ ਕਿ ਘਰ ਨੂੰ ਅੰਡਰ ਪ੍ਰਾਈਸ ਲਾਇਆ ਜਾਂਦਾ ਜਾਂ ਕਿਸੇ ਵੀ ਪ੍ਰੋਪਰਟੀ ਨੂੰ ਅੰਡਰ ਪ੍ਰਾਈਸ ਲਾਇਆ ਜਾਂਦਾ। ਕਮਰਸ਼ੀਅਲ ਦੇ ਵਿੱਚ ਤਾਂ ਇਨਫੈਕਟ ਕਈ ਪ੍ਰੋਪਰਟੀਜ਼ $1 ਦੇ ਲਾਈਆਂ ਜਾਂਦੀਆਂ ਨੇ ਜੀ। ਉਹਨਾਂ ਦੀ ਜਿਵੇਂ ਕੀਮਤ ਆ 15-20-25-30 ਮਿਲੀਅਨ ਤੱਕ ਵੀ ਹੁੰਦੀ ਹੈ ਜੀ। ਬਟ ਉਹਦੇ 'ਚੋਂ ਇਹੀ ਹੁੰਦਾ ਕਿ ਤੁਸੀਂ ਆਪਣੀ ਜੋ ਬੈਸਟ ਆਫਰ ਆ ਉਹਦੇ 'ਤੇ ਦਿਓ ਔਰ ਉਹਦੇ 'ਤੇ ਕੀ ਹੁੰਦਾ ਜੀ, ਦੈਨ ਸੈਲਰ ਡਿਸਾਈਡ ਕਰਦਾ ਕਿ ਵੀ ਉਹਨਾਂ ਨੇ ਉਸ ਆਫਰ 'ਤੇ ਕੰਮ ਕਰਨਾ ਜਾਂ ਨਹੀਂ ਕੰਮ ਕਰਨਾ। ਸੋ ਜਿਹੜਾ ਓਵਰ ਆਸਕਿੰਗ ਆ ਉਹ ਇਹ ਨਹੀਂ ਹੈ ਜੀ ਕਿ ਕੋਈ ਉਹ ਮਾਰਕੀਟ ਨਾਲੋਂ ਘਰ ਉੱਪਰ ਵਿਕ ਰਹੇ ਹੁੰਦੇ ਨੇ ਜੀ, ਉਹ ਸਿਰਫ ਇਹ ਚੀਜ਼ ਹੁੰਦੀ ਹੈ ਕਿ ਉਹ ਸਟ੍ਰੈਟਜੀ ਡਿਫਰੈਂਟ ਅਡੋਪਟ ਕੀਤੀ ਹੁੰਦੀ ਹੈ ਘਰ ਨੂੰ ਸੈਲ ਕਰਨ ਵਾਸਤੇ। ਸੋ ਉਹ ਘਰ ਨੂੰ ਥੋੜ੍ਹਾ ਜਿਹਾ ਥੱਲੇ ਲਾਇਆ ਜਾਂਦਾ ਜੀ ਔਰ ਜਾਂ ਕਈ ਵਾਰ ਕੋਈ ਇਹੋ ਜਿਹੀ ਗੱਲ ਹੁੰਦੀ ਹੈ। ਵੈਸੇ ਤਾਂ ਇੱਕ ਚੀਜ਼ ਪਤਾ ਕੀ ਹੈ ਜੀ ਤਰਨ ਜੀ, ਇੱਥੇ ਨਾ ਇੱਕ ਬੜਾ ਇੰਟਰਸਟਿੰਗ ਚੀਜ਼ ਹੈ ਜਿਹੜੀ ਮੈਂ ਸ਼ੇਅਰ ਕਰਨੀ ਚਾਹੁੰਦਾ ਕਿ ਕਿਸੇ ਵੀ ਘਰ ਦਾ ਜਿਹੜਾ ਪ੍ਰਾਈਸ ਆ ਨਾ ਜੀ ਉਹ ਉਹੀ ਹੈ ਜੀ ਜਿਹੜਾ ਉਸ ਟਾਈਮ ਦੇ ਵਿੱਚ ਮਾਰਕੀਟ ਦੇ ਵਿੱਚ ਬਾਇਰ ਆ ਵਿਲਿੰਗ ਆ ਉਹਦੇ ਲਈ ਪੇ ਕਰਨ ਵਾਸਤੇ, ਉਹੀ ਉਹਦਾ ਪ੍ਰਾਈਸ ਆ ਜੀ। ਠੀਕ ਹੈ ਜੀ। ਹੁਣ ਮੰਨ ਲਓ ਜੀ ਮੈਂ ਕਹਿੰਦਾ ਕਿ ਮੈਂ ਆਹ ਪ੍ਰੋਪਰਟੀ ਆ ਜੀ 12 ਲੱਖ ਦੀ ਵੇਚਣੀ ਹੈ, ਜੇ ਉਹਦੇ ਲਈ ਕੋਈ ਵੀ ਬਾਇਰ 9 ਲੱਖ ਤੋਂ ਉੱਤੇ ਨਹੀਂ ਆ ਰਿਹਾ ਤਾਂ ਘਰ ਦੀ ਰੀਅਲ ਵੈਲਿਊ ਸਮਝ ਲਓ 9 ਲੱਖ ਹੀ ਹੈ ਜੀ। ਮੈਂ ਭਾਵੇਂ ਜੋ ਮਰਜ਼ੀ ਕਹੀ ਚੱਲਾਂ ਜੀ, ਉਹ ਠੀਕ ਹੈ ਜੇ ਮੈਂ ਨਹੀਂ ਵੇਚਣਾ, ਗੱਲ ਵੱਖਰੀ ਆ। ਕਹਿਣ ਦਾ ਮਤਲਬ ਇਹ ਹੈ ਕਿ ਜੋ ਮਾਰਕੀਟ ਉਹਨੂੰ ਸਪੋਰਟ ਕਰ ਰਹੀ ਆ ਪ੍ਰਾਈਸ ਨੂੰ, ਉਹੀ ਉਹਦਾ ਰੀਅਲ ਪ੍ਰਾਈਸ ਆ ਜੀ ਘਰ ਦਾ। ਹੁਣ ਕਈ ਵਾਰ ਕੀ ਹੁੰਦਾ ਕਿ ਜੇ ਆਪਾਂ ਅੰਡਰ ਲਾ ਦਿੰਦੇ ਹਾਂ, ਬਾਇਰ ਨੂੰ ਵੀ ਪਤਾ ਹੁੰਦਾ ਕਿ ਇਹ ਪ੍ਰੋਪਰਟੀ ਅੰਡਰ ਲੱਗੀ ਆ ਔਰ ਸਮ ਟਾਈਮਸ ਕਿਸੇ ਬਾਇਰ ਦੀ ਕੋਈ ਹੋਰ ਵੀ ਪ੍ਰੈਫਰੈਂਸ ਹੋ ਸਕਦੀ ਹੈ ਕਿ ਉਸ ਪ੍ਰੋਪਰਟੀ ਨੂੰ ਕਿਸੇ ਹੋਰ ਰੀਜ਼ਨ ਕਰਕੇ ਬਾਏ ਕਰਨਾ ਔਰ ਉਹ ਬਾਇਰ ਆ ਜਿਹੜਾ ਉਹਦੇ ਲਈ ਮੰਨ ਲਓ ਉਹਦਾ 20-50 ਹਜ਼ਾਰ ਪ੍ਰਾਈਸ ਵੱਧ ਪੇ ਕਰਨ ਨੂੰ ਤਿਆਰ ਆ, ਬਟ ਉਹ ਵੀ ਉਹ ਬਾਇਰ ਹੀ ਡਿਸਾਈਡ ਕਰਦਾ ਜੀ ਉਹਦਾ ਪ੍ਰਾਈਸ। ਆਪਾਂ ਇਹ ਨਹੀਂ ਗੱਲ ਕਹਿ ਸਕਦੇ ਕਿ ਹਾਂ ਜੀ ਇਹ ਪ੍ਰੋਪਰਟੀ ਸੀ ਜਿਹੜੀ ਇਹ ਪ੍ਰੋਪਰਟੀ ਦੇ ਇਹ ਚੀਜ਼ ਉੱਪਰ ਆ ਗਈ, ਉਹ ਬਾਇਰ ਆ ਜਿਹੜਾ ਉਹ ਡਿਸਾਈਡ ਕਰਦਾ ਕਿ ਵੀ ਮੈਂ ਇੱਥੇ ਮੈਨੂੰ ਇਸ ਚੀਜ਼ 'ਚ ਆਹ ਵੈਲਿਊ ਨਜ਼ਰ ਆ ਰਹੀ ਹੈ ਇਹਦੇ ਕਰਕੇ ਮੈਂ ਇਹਦੇ ਵਾਸਤੇ ਐਕਸਟਰਾ ਪੇ ਕਰਨ ਲਈ ਤਿਆਰ ਹਾਂ ਜੀ। ਸਮਾਂ ਇਜਾਜ਼ਤ ਲੈਣ ਦਾ ਹੋ ਰਿਹਾ, ਪਰ ਜਿਹੜੇ ਇਸ ਵਕਤ ਸਾਡੇ ਦਰਸ਼ਕ ਨੇ ਚਾਹੇ ਸੈਲਰ ਨੇ ਚਾਹੇ ਬਾਇਰ ਨੇ ਥੋੜ੍ਹਾ ਜਿਹਾ ਸਿਚੁਏਸ਼ਨ ਤੋਂ ਬਾਅਦ ਪੈਨਿਕ ਹੋਏ ਹੋਏ ਨੇ, ਕੀ ਕਹਿਣਾ ਚਾਹੋਗੇ ਅਖੀਰ 'ਚ ਕੁਛ ਉਹਨਾਂ ਨੂੰ ਕਹਿਣਾ ਚਾਹੋਗੇ? ਉਹਦੇ ਬਾਰੇ ਮੈਂ ਇਹੀ ਗੱਲ ਕਹਾਂਗਾ ਤਰਨ ਜੀ, ਅਸੀਂ ਅੱਗੇ ਵੀ ਬੜੀ ਵਾਰ ਗੱਲ ਕੀਤੀ ਹੈ ਕਿ ਜਿਹੜੀਆਂ ਮਾਰਕੀਟ ਦੇ ਵਿੱਚ ਸਾਈਕਲਸ ਨੇ ਹਮੇਸ਼ਾ ਚੇਂਜ ਹੁੰਦੀਆਂ ਰਹਿੰਦੀਆਂ ਨੇ ਜੀ, ਕੋਈ ਵੀ ਸਾਈਕਲ ਪਰਮਾਨੈਂਟ ਨਹੀਂ ਹੈ ਜੀ, ਨਾ ਵਧੀਆ ਸਾਈਕਲ ਪਰਮਾਨੈਂਟ ਆ ਨਾ ਖਰਾਬ ਸਾਈਕਲ ਪਰਮਾਨੈਂਟ ਆ, ਉਹ ਸਾਈਕਲਸ ਵੀ ਨਿਕਲ ਗਈਆਂ ਇਸ ਸਾਈਕਲ ਨੇ ਵੀ ਨਿਕਲ ਜਾਣਾ। ਬਾਕੀ ਇਹ ਚੀਜ਼ ਹੈ ਕਿ ਜਿਹੜੀ ਬਾਇੰਗ ਆ ਤੁਹਾਨੂੰ ਉਹ ਮੈਂ ਇਹ ਗੱਲ ਕਹਾਂਗਾ ਕਿ ਆਪਣੀ ਅਫੋਰਡੇਬਿਲਟੀ ਦੇ ਮੁਤਾਬਕ ਕਰੋ, ਹਮੇਸ਼ਾ ਅਸੀਂ ਇਹ ਗੱਲ ਕਹਿੰਦੇ ਹਾਂ ਕਿ ਕਦੇ ਵੀ ਆਪਣੇ ਆਪ ਨੂੰ ਮਤਲਬ ਓਵਰ ਸਟ੍ਰੈਚ ਨਾ ਕਰੋ ਔਰ ਕੋਸ਼ਿਸ਼ ਕਰੋ ਜਿੱਥੇ ਵੀ ਪੋਸੀਬਲ ਆ ਕਿ ਜਿਹੜੀ ਤੁਹਾਡੀ ਫਾਈਨਾਂਸਿੰਗ ਆ ਉਹ ਠੀਕ ਹੋਣੀ ਚਾਹੀਦੀ ਆ, ਮਤਲਬ ਆਪਣੀ ਫਾਈਨਾਂਸਿੰਗ ਨੂੰ ਵੀ ਇੱਦਾਂ ਨਾ ਕਰੋ ਕਿ ਜਿਹੜੀ ਬਾਅਦ ਦੇ ਵਿੱਚ ਤੁਸੀਂ ਹੈਂਡਲ ਨਾ ਕਰ ਸਕੋ ਉਹਦੀਆਂ ਪੇਮੈਂਟਸ ਨੇ ਜਿਹੜੀਆਂ ਜੀ। ਔਰ ਸੈਲਿੰਗ ਵਾਸਤੇ ਮੈਂ ਇਹ ਗੱਲ ਕਹਾਂਗਾ ਕਿ ਤੁਹਾਨੂੰ ਕਦੇ ਵੀ ਕੋਈ ਮਾਰਕੀਟ ਦੀ ਇੱਦਾਂ ਦੀ ਸਾਈਕਲ ਨਹੀਂ ਨਜ਼ਰ ਆਣੀਗੀ ਵੀ ਜਿਹੜੀ ਤੁਸੀਂ ਕਹੋ ਕਿ ਇਹ ਪਰਫੈਕਟ ਸਾਈਕਲ ਹੈ ਜੀ। ਹੁਣ ਤੁਸੀਂ ਇੱਕ ਚੀਜ਼ ਦੇਖੋ, ਜਿਨ੍ਹਾਂ ਨੇ ਅੱਜ ਤੋਂ 2 ਸਾਲ ਪਹਿਲਾਂ ਮਲਟੀਪਲ ਆਫਰ 'ਚ ਘਰ ਵੇਚੇ ਸੀਗੇ ਜੀ, ਉਹਨਾਂ ਨੂੰ ਇਹ ਲੱਗਿਆ ਹੋਣਾ ਜੀ ਉਸ ਟਾਈਮ ਕਿ ਅਸੀਂ 50 ਹਜ਼ਾਰ ਵੱਧ ਵੇਚਤਾ, ਲੱਖ ਵੇਚਤਾ ਵੱਧ ਜੀ, ਪਰ ਬਾਅਦ ਦੇ ਵਿੱਚ ਮਾਰਕੀਟ ਦੇ ਵਿੱਚ ਜੇ ਅੱਜ ਦੀ ਵੀ ਡੇਟ 'ਚ ਆਪਾਂ ਐਵਰੇਜ ਪ੍ਰਾਈਸ ਦੇਖੀਏ ਤਾਂ ਅੱਜ ਵੀ ਐਵਰੇਜ ਪ੍ਰਾਈਸ ਉਸ ਤੋਂ ਉੱਤੇ ਆ ਜੀ। ਸੋ 50 ਹਜ਼ਾਰ ਵੱਧ ਵੇਚਿਆ ਜਾਂ ਲੱਖ ਵੇਚਿਆ ਉਹ ਕੋਈ ਇਹੋ ਜਿਹੀ ਚੀਜ਼ ਨਹੀਂ ਹੈ ਕਿ ਉਹ ਚੀਜ਼ ਨੇ ਕਦੇ ਨਹੀਂ ਹੋਣਾ, ਕਿਉਂਕਿ ਮਾਰਕੀਟ ਹਮੇਸ਼ਾ ਡਿਕਟੇਟ ਕਰਦੀ ਹੈ ਜੀ ਮਾਰਕੀਟ ਦਾ ਪ੍ਰਾਈਸ। ਅਖੀਰ 'ਚ ਕੀ ਕਹਿਣਾ ਚਾਹੋਗੇ ਸਰ, ਕੋਈ ਤੁਹਾਡੇ ਤੋਂ ਸਲਾਹ ਲੈਣਾ ਚਾਹੁੰਦਾ ਜਾਂ ਆ ਕੇ ਤੁਹਾਡੇ ਨਾਲ ਗੱਲਬਾਤ ਕਰਨਾ ਚਾਹੁੰਦਾ ਰੀਅਲ ਸਟੇਟ ਸੰਬੰਧੀ? ਬਿਲਕੁਲ ਜੀ, ਸਾਡਾ ਆਫਿਸ ਜੋ ਹੈ
मैकलॉगलिन और डेरी रोड के इंटरसैक्शन के नेड़े है, मैरियट होटल के बिल्कुल नाल 268 डेरी रोड वैसट। सत्तों दिन साडा ऑफिस खुलता है, किसी वेले भी उत्थे आके साडे नाल अपॉइंटमेंट बना के मुलाकात की जा सकती है। तुसी दिन वेले वर्किंग आवर्स दे विच जे उस एरिए दे विच हो जरूर आओ, उत्थे साडे एजेंट्स हमेशा ही मौजूद हुंदे ने। तुसी रियल स्टेट संबंधी चाहे वो कोई रीसेल दे बारे च तुहाडा सवाल होवे, चाहे प्री कंस्ट्रक्शन या कमर्शियल रियल स्टेट, या तुसी लैंड बारे कुछ सोच रहे हो, जमीन दा कोई टुकड़ा तुहाडे कोल है, तुसी उहदे बेस्ट ऑप्शनस एक्सप्लोर करना चाहुंदे हो कि ए मैक्सिमम रिटर्न किवें हो सकती है, इन्हां सारियां ही गल्लां वास्ते तुसी साडे नाल संपर्क कर सकते हो। 416-910-9923 साढ़े ऑफिस का नंबर है, या जिम्मे मैं लोकेशन दसी ऑफिस किसी वेले भी आके साडे नाल मुलाकात की जा सकती है। थैंक यू सो मच साढ़े प्रोग्राम चाहने लिए, बहुत बहुत धन्यवाद। सो दोस्तों ऐसे साडा प्रोग्राम उम्मीद करते हैं तुहानू पसंद आया होगा। रियल स्टेट संबंधी कोई भी सेवावां हुण तुहानू चाहीदियां ने, कुछ खरीदना चाहते हो, कुछ वेचना चाहते हो, तो तुसी टीम अरोड़ा दे नाल कॉन्टैक्ट कर सकते हो, डिटेल्स तुहाडे सामने आ रही ने। इस दे नाल ही फिलहाल दिओ इजाजत, देखते रहो हमदर्द टीवी, सत श्री अकाल।